स्टूडेंट्स आज जिहड़ा आपां सीबीटी दा टॉपिक डिस्कस करन जा रहे हैं और टॉपिक है जी फंक्शन एंड अरेंजमेंट ऑफ मेजर असैम्बलीस। मतलब जिहड़ा असीं पढ़िया सीगा वी चैसी की पार्ट है, वह पार्ट जिहदे च असीं बॉडी नूं बाहर कढ़दी उहनूं असीं चैसी कहिंदे आ। ते चैसी दे विच जिहड़े जिहड़े पार्ट लगे ने जिवें फ्रेम है, पावर यूनिट है, ट्रांसमिशन सिस्टम है, एक्सल है, व्हील एंड टायर है, सस्पेंशन सिस्टम लगा है, इलैक्ट्रिकल सिस्टम लगा है, स्टेयरिंग सिस्टम लगा है, तो ब्रेकिंग सिस्टम लगा है। मतलब जिन्ना चीज़ों तो चैसी बनती है उन्हां सारे बारे आप डिस्कस करना है, उन्होंने फंक्शनस की ने, उन्होंने काम की ने, तो कर पार्ट्स है कि ने। सो जिन्ना चीज़ों तो चैसी मिल के बनी है उन्हां चीज़ों बारे आप डिस्कस करांगे अज के लैक्चर के। मतलब चैसी की डिटेल स्टडी है अज के लैक्चर आप जो डिस्कस कर जा रहे हैं। सो इस करके लैक्चर नूं ध्यान नाल सुनना है, इंपॉर्टेंट लैक्चर है, बेसिक लैक्चर है तुहाडा, वी जिहड़े तो बारे सानू चैसी दे सारे जिहड़े पार्ट्स ने उन्हां बारे पता लगेगा वी चैसी च जिहड़े जिहड़े पार्ट लगे उन्हां दा काम की है, लाण दा फायदा की, क्यों लाए आपां ओह पार्ट। ठीक है, सो सब तो पहले आपां जिहड़ा पार्ट डिस्कस करते हाँ वह है जी फ्रेम। सब तो पहले जिहड़ा चैसी दा पार्ट आंदा है उहनूं असीं फ्रेम कहिंदे हाँ या बेसिक स्ट्रक्चर कहिंदे हाँ। फ्रेम दे विच ओह की कहिंदे ने, फ्रेम इज़ द फाउंडेशन ऑफ एन ऑटोमोबाइल। किसी भी ऑटोमोबाइल की जिहड़ी फाउंडेशन है वह है फ्रेम। जे किसी भी गड्डी की जिहड़ी नींह है जिथों गड्डी ने बनना उहनूं असीं फ्रेम कहिंदे आ। इट इज़ सपोर्टेड ऑन स्प्रिंग्स एंड सस्पेंशन सिस्टम विच आर फरदर सपोर्टेड ऑन एक्सल। की कहिंदे ओ, इट इज़ सपोर्टेड ऑन स्प्रिंग्स, जिहड़ा फ्रेम है उहनूं स्प्रिंग्स के उपर सपोर्ट किया जाता है, भी मतलब जिहड़ा फ्रेम है उहनूं स्प्रिंग्स के उपर रखिया जाता है जां सस्पेंशन सिस्टम के उपर रखिया जाता है। तो जिहड़े सस्पेंशन सिस्टम ने वह किहदे ते आंदे ने, वह आंदे ने जी एक्सल ते। मतलब सब तो उपर फ्रेम आ गया, ठीक है, सब तो उपर फ्रेम, फ्रेम के नीचे सस्पेंशन सिस्टम यानी कि स्प्रिंग आ गए, उहदे नीचे एक्सल आ गया, तो उहदे नीचे आ गए व्हील। क्लीयर है? तुसी जदों अपना गड्डी देखते हो तुहानू ग्राउंड दे नाल टच किए हुए व्हील नज़र आते हैं, वह व्हील किहदे नाल जुड़े ने, वह व्हील जुड़े ने एक्सल दे नाल। उस एक्सल दे उपर की लगा है? एक्सल दे उपर लगा सस्पेंशन सिस्टम। ठीक है, वह सस्पेंशन सिस्टम दे उपर की पिया? उस सस्पेंशन सिस्टम दे उपर पिया फ्रेम। यही चीज़ इन्होंने कही है भी जिहड़ा फ्रेम है उहनू सपोर्ट किया जाता है स्प्रिंग दे उपर या सस्पेंशन सिस्टम के उपर, तो जिहड़ा सस्पेंशन सिस्टम है उन्हूं किहदे ते सपोर्ट किया जाता है? उन्हूं सपोर्ट किया जाता है एक्सल ते। एक्सल्स आर सपोर्टेड ऑन व्हील्स, जिहड़े एक्सल्स ने उन्हां नूं व्हील दे उपर सपोर्ट किया जाता है। ठीक है, ऑल दी अदर असैम्बलीज आर अटैच टू दी फ्रेम। होर जिन्नियां भी असैम्बलीज ने वह सारिया दियाँ सारिया फ्रेम के नाल अटैच ने, चाहे वह इंजन है, चाहे वह गेयरबॉक्स है, चाहे वह क्लच है, एक्सल ने, टायर ने, सस्पेंशन सिस्टम है, या इलैक्ट्रिकल सिस्टम है, या स्टेयरिंग सिस्टम है, जिन्नियां भी असैम्बलीज ने सारिया दियाँ सारिया फ्रेम के नाल अटैच ने। इट इज़ मेड ऑफ स्टील सैक्शन, जिहड़ा फ्रेम है स्टील के सैक्शनस तो बनता है, जिहड़ा बेसिक स्ट्रक्चर है किसी भी गड्डी का ऑटोमोबाइल का वह जिहड़ा है वह स्टील के सैक्शन तो बनता है। दी फ्रेम शुड बी स्ट्रोंग इनफ टू विदस्टैंड द व्हीकल लोड एंड एक्सीडेंटल इंपैक्ट्स। जिहड़ा फ्रेम है उहदे च इन्ना कु दम होना चाहिए, इन्ना कु नूं स्ट्रोंग होना चाहिए भी वहीकल का जिन्ना भी वेट है सारे दे सारे वेट नूं वो बीयर कर सके, तो एक्सीडेंट होने दे नाल जिहड़े इंपैक्ट पैदा होंदे ने उन्हां इंपैक्ट्स नूं भी बीयर कर सके, इन्ना स्ट्रोंग फ्रेम का होना जरूरी है। ऑल्सो इट शुड बी लाइट इन वेट एंड शुड हैव इनफ स्पेस फॉर फिटिंग एंड वर्किंग ऑफ वेरियस वर्किंग यूनिट्स। अगों की कहिंदे हो, एदा एक लाइट होना भी जरूरी है, फ्रेम है नहीं भी फ्रेम सानू स्ट्रोंग चाहिए तो आपां भारा कर दिए, फ्रेम का भार जिन्ना घट होएगा उन्ना वधिया, उन्ना गड्डी का भार घटेगा, तो फ्रेम दे विच इन्नी कु स्पेस भी होनी चाहिए है भी उपर आपां जिहड़े अलग अलग यूनिट्स ने वो फिट कर सकीए, भी मतलब इंजन नूं भी आपां फ्रेम ते रखना है, गेयरबॉक्स नूं भी फ्रेम ते रखना है, डिफरेंशियल नूं भी फ्रेम ते रखना है, स्टेयरिंग सिस्टम जिहड़ा वह भी फ्रेम के नाल ही अटैच होना है। इस करके फ्रेम के इन्नी कु जगह भी होनी चाहिए है भी आप उत्ते कंपोनेंट्स जिहड़े ने वह अटैच कर सकीए। सो फ्रेम की हो गया, फ्रेम एक तरह किसी भी ऑटोमोबाइल की फाउंडेशन होगी।
ਜਿਹਨੂੰ ਅਸੀਂ ਸਪੋਰਟ ਕਰਦੇ ਹਾਂ ਸਪਰਿੰਗਸ ਦੇ ਉੱਪਰ, ਸਪਰਿੰਗਸ ਦੇ ਨੀਚੇ ਕੀ ਲੱਗਾ ਸਸਪੈਂਸ਼ਨ ਸਿਸਟਮ, ਸਸਪੈਂਸ਼ਨ ਸਿਸਟਮ ਦੇ ਨੀਚੇ ਕੀ ਲੱਗਾ ਐਕਸਲ, ਐਕਸਲ ਨੂੰ ਸਪੋਰਟ ਕੌਣ ਕਰਦਾ, ਐਕਸਲ ਨੂੰ ਸਪੋਰਟ ਕਰਦਾ ਵੀਲਸ। ਬਾਕੀਆਂ ਜਿੰਨੀਆਂ ਵੀ ਅਸੈਂਬਲੀਜ਼ ਨੇ ਉਹ ਫਰੇਮ ਦੇ ਨਾਲ ਅਟੈਚ ਨੇ। ਫਰੇਮ ਜਿਹੜਾ ਉਹ ਸਟੀਲ ਦੇ ਸੈਕਸ਼ਨਸ ਤੋਂ ਬਣਦਾ। ਫਰੇਮ ਜਿਹੜਾ ਸਟਰੋਂਗ ਹੋਣਾ ਚਾਹੀਦਾ ਤਾਂ ਜੋ ਗੱਡੀ ਦੇ ਲੋਡ ਨੂੰ ਬੀਅਰ ਕਰ ਸਕੇ ਅਤੇ ਜਿੰਨੇ ਵੀ ਐਕਸੀਡੈਂਟਲ ਇੰਪੈਕਟਸ ਨੇ ਸਾਰਿਆਂ ਨੂੰ ਬੀਅਰ ਕਰ ਸਕੇ। ਫਰੇਮ ਦਾ ਭਾਰ ਘੱਟ ਹੋਣਾ ਚਾਹੀਦਾ ਅਤੇ ਵੇਟ ਇਸ ਤਰ੍ਹਾਂ ਹੋਣਾ ਚਾਹੀਦਾ ਵੀ ਇਹਦੇ 'ਚ ਆਪਣੇ ਜਿਹੜੀ ਇੰਨੀ ਕੁ ਸਪੇਸ ਹੋਣੀ ਚਾਹੀਦੀ ਹੈ ਵੀ ਜਿੰਨੇ ਬਾਕੀ ਕੰਪੋਨੈਂਟਸ ਨੇ ਉਹ ਸਾਰੇ ਦੇ ਸਾਰੇ ਅਸੀਂ ਇਹਦੇ ਨਾਲ ਅਟੈਚ ਕਰ ਸਕੀਏ। ਅੱਗੋਂ ਕਹਿੰਦੇ ਜੀ ਫੰਕਸ਼ਨਸ ਔਫ ਫਰੇਮ। ਫੰਕਸ਼ਨਸ ਔਫ ਫਰੇਮ ਦੇ ਵਿੱਚ ਕੀ ਕਹਿੰਦੇ ਨੇ ਵੀ ਫਰੇਮ ਦਾ ਕੰਮ ਕੀ ਹੈ, ਫਰੇਮ ਲਗਾਉਣ ਦਾ ਫਾਇਦਾ ਕੀ ਹੈ। ਇਟ ਵਿਦ ਸਟੈਂਡ ਦੀ ਵਹੀਕਲ ਲੋਡ, ਜਿੰਨਾ ਵੀ ਵਹੀਕਲ ਦਾ ਲੋਡ ਹੈ ਉਹ ਸਾਰੇ ਦੇ ਸਾਰੇ ਲੋਡ ਨੂੰ ਫਰੇਮ ਕੀ ਕਰਦਾ, ਬੀਅਰ ਕਰਦਾ। ਨੰਬਰ 2, ਇਟ ਵਿਦ ਸਟੈਂਡ ਦੀ ਸਟ੍ਰੈਸਿਸ ਡਿਊ ਟੂ ਐਕਸਲਰੇਸ਼ਨ ਬ੍ਰੇਕਿੰਗ ਐਂਡ ਰੋਡ ਸ਼ੋਕਸ। ਇੱਕਦਮ ਗੱਡੀ ਨੇ ਜਦੋਂ ਸਪੀਡ ਅਪ ਹੋਣਾ, ਇੱਕਦਮ ਗੱਡੀ ਨੇ ਜਦੋਂ ਬ੍ਰੇਕ ਮਾਰਨੀ ਹੈ ਜਾਂ ਗੱਡੀ ਨੇ ਜਦੋਂ ਝਟਕਿਆਂ ਵਗੈਰਾ 'ਚੋਂ ਪਾਸ ਕਰਨਾ, ਉਦੋਂ ਜਿਹੜੀਆਂ ਸਟ੍ਰੈਸਿਸ ਪੈਦਾ ਹੋਣੀਆਂ ਨੇ, ਉਦੋਂ ਜਿਹੜੇ ਝਟਕੇ ਲੱਗਣੇ ਨੇ, ਉਹ ਸਾਰੇ ਝਟਕਿਆਂ ਨੂੰ ਫਰੇਮ ਜਿਹੜਾ ਉਹ ਬੀਅਰ ਕਰ ਸਕੇ, ਇੰਨੀ ਕੁ ਸਟਰੈਂਥ ਜਿਹੜੀ ਹੈ ਫਰੇਮ ਦੇ ਵਿੱਚ ਹੋਣੀ ਜ਼ਰੂਰੀ ਹੈ। ਥਰਡ ਨੰਬਰ 'ਤੇ ਕਹਿੰਦੇ ਜੀ ਇਟ ਪ੍ਰੋਵਾਈਡਸ ਬੇਸ ਫੋਰ ਮਾਊਂਟਿੰਗ ਵੇਰੀਅਸ ਅਸੈਂਬਲੀਜ਼ ਔਫ ਆਟੋਮੋਬਾਈਲ। ਇਟ ਪ੍ਰੋਵਾਈਡ ਬੇਸ, ਇਹ ਇੱਕ ਤਰ੍ਹਾਂ ਬੇਸ ਪ੍ਰੋਵਾਈਡ ਕਰਦਾ ਵੀ ਕਾਹਦੇ ਵਾਸਤੇ, ਜਿੰਨੀਆਂ ਵੀ ਆਟੋਮੋਬਾਈਲ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੀਆਂ ਮਾਊਂਟਿੰਗਸ ਨੇ ਨਾ, ਆਪਾਂ ਸਟੇਅਰਿੰਗ ਸਿਸਟਮ ਲਗਾਉਂਦੇ ਹਾਂ, ਬ੍ਰੇਕਿੰਗ ਸਿਸਟਮ ਲਗਾਉਂਦੇ ਹਾਂ, ਡਿਫਰੈਂਸ਼ੀਅਲ ਲਗਾਉਂਦੇ ਹਾਂ, ਇੰਜਨ ਲਗਾਉਂਦੇ ਹਾਂ, ਉਹਨਾਂ ਸਾਰੀਆਂ ਚੀਜ਼ਾਂ ਵਾਸਤੇ ਜਿਹੜਾ ਬੇਸ ਪ੍ਰੋਵਾਈਡ ਕਰਨਾ ਨਾ ਉਹ ਫਰੇਮ ਨੇ ਪ੍ਰੋਵਾਈਡ ਕਰਨਾ। ਮਤਲਬ ਸਾਰੀਆਂ ਚੀਜ਼ਾਂ ਆਪਾਂ ਇਸ ਫਰੇਮ ਦੇ ਉੱਪਰ ਲਗਾਉਣੀਆਂ ਨੇ। ਫੋਰਥ, ਇਟ ਵਿਦ ਸਟੈਂਡ ਵਿਦ ਦੀ ਐਕਸੀਡੈਂਟਲ ਇੰਪੈਕਟ। ਜਦੋਂ ਕੋਈ ਵੀ ਗੱਡੀ ਦਾ ਐਕਸੀਡੈਂਟ ਹੁੰਦਾ ਉਹ ਉਹਨੇ ਇਕੱਠੀ ਹੋਣਾ, ਉਹਨੇ ਬਚਣਾ, ਉਹਨੇ ਉਹਦਾ ਕੀ ਹਾਲ ਹੋਣਾ ਉਹ ਡਿਪੈਂਡ ਕਰਦਾ ਉਹਦੇ ਫਰੇਮ 'ਤੇ। ਜੇ ਉਹਦਾ ਫਰੇਮ ਮਜ਼ਬੂਤ ਹੈ ਨਾ ਤਾਂ ਗੱਡੀ ਨੂੰ ਕੁਛ ਨਹੀਂ ਹੁੰਦਾ, ਠੀਕ ਹੈ। ਜੇ ਉਹਦਾ ਫਰੇਮ ਵੀਕ ਹੈ ਤਾਂ ਗੱਡੀ ਜਿਹੜੀ ਹੈ ਉਹ ਫਿਰ ਕੰਟਰੋਲ 'ਚ ਨਹੀਂ ਰਹਿੰਦੀ, ਉਹਦਾ ਐਕਸੀਡੈਂਟਲ ਇੰਪੈਕਟ ਜਿਹੜਾ ਮਾੜਾ ਹੁੰਦਾ। ਸੋ ਫੰਕਸ਼ਨ ਔਫ ਫਰੇਮ ਦੇ ਵਿੱਚ ਕੀ ਆ ਗਿਆ, ਇਹਨੇ ਵਹੀਕਲ ਦੇ ਲੋਡ ਨੂੰ ਬੀਅਰ ਕੀਤਾ, ਜਿੰਨੀਆਂ ਸਟ੍ਰੈਸਿਸ ਪੈਦਾ ਹੋਈਆਂ ਐਕਸਲਰੇਸ਼ਨ ਦੇ ਕਾਰਨ, ਬ੍ਰੇਕਿੰਗ ਦੇ ਕਾਰਨ, ਰੋਡ ਸ਼ੋਕਸ ਦੇ ਕਾਰਨ, ਉਹਨੂੰ ਬੀਅਰ ਕੀਤਾ। ਇਹਨੇ ਫਰੇਮ ਨੇ ਕੀ ਕੀਤਾ, ਸਾਨੂੰ ਇੱਕ ਤਰ੍ਹਾਂ ਸਪੇਸ ਪ੍ਰੋਵਾਈਡ ਕੀਤੀ, ਬੇਸ ਪ੍ਰੋਵਾਈਡ ਕੀਤਾ ਤਾਂ ਜੋ ਆਪਾਂ ਇਹਦੇ ਉੱਤੇ ਅਲੱਗ ਅਲੱਗ ਚੀਜ਼ਾਂ ਲਗਾ ਸਕੀਏ। ਇਟ ਵਿਦ ਸਟੈਂਡ ਦੀ ਐਕਸੀਡੈਂਟਲ ਇੰਪੈਕਟਸ। ਜਦੋਂ ਐਕਸੀਡੈਂਟ ਹੋਇਆ ਉਦੋਂ ਜਿਹੜਾ ਝਟਕਾ ਲੱਗਾ ਉਹ ਸਾਰੇ ਦੇ ਸਾਰੇ ਝਟਕੇ ਨੂੰ ਫਰੇਮ ਨੇ ਬੀਅਰ ਕੀਤਾ। ਨੈਕਸਟ ਆ ਗਿਆ ਜੀ ਸੈਕਿੰਡ ਨੰਬਰ 'ਤੇ ਪਾਵਰ ਯੂਨਿਟ। ਪਾਵਰ ਯੂਨਿਟ ਅਸੀਂ ਕਹਿੰਦੇ ਹਾਂ ਇੰਜਨ ਨੂੰ। ਇੰਜਨ ਜਿਹੜਾ ਇਹ ਵੀ ਚੈਸੀ ਦਾ ਪਾਰਟ ਹੈ। ਇੰਜਨ ਦੇ ਵਿੱਚ ਬਸ ਅਸੀਂ ਇੰਨਾ ਕੁ ਹੀ ਪੜ੍ਹਨਾ, ਬਾਕੀ ਤੁਸੀਂ ਇੰਜਨ ਦਾ ਜੋ ਵੀ ਪੜ੍ਹੋਗੇ ਉਹ ਆਟੋ ਇੰਜਨ ਦੇ ਵਿੱਚ ਪੜ੍ਹੋਗੇ। ਅਸੀਂ ਜਿਹੜਾ ਇੰਜਨ ਦਾ ਪੜ੍ਹਨਾ ਉਹ ਹਲਕਾ ਜਿਹਾ ਇੱਕ ਛੋਟਾ ਜਿਹਾ ਟੋਪਿਕ ਪੜ੍ਹਾਂਗੇ, ਬਸ ਇੰਨਾ ਕੁ ਟੋਪਿਕ ਪੜ੍ਹਾਂਗੇ ਇੰਜਨ ਬਾਰੇ। ਇੰਜਨ ਦੇ ਵਿੱਚ ਉਹ ਕੀ ਕਹਿੰਦੇ ਨੇ ਜੀ, ਪਾਵਰ ਯੂਨਿਟ 'ਚ ਉਹ ਕੀ ਕਹਿੰਦੇ ਨੇ, ਦੀ ਯੂਨਿਟ ਪ੍ਰੋਵਾਈਡਸ ਪਾਵਰ ਟੂ ਦੀ ਵਹੀਕਲ ਟੂ ਮੂਵ ਇਟ। ਉਹ ਯੂਨਿਟ ਜਿਹੜਾ ਵਹੀਕਲ ਨੂੰ ਉਹਦੇ ਚੱਲਣ ਦੇ ਲਈ ਪਾਵਰ ਪ੍ਰੋਵਾਈਡ ਕਰੇ ਉਹਨੂੰ ਅਸੀਂ ਕਹਿੰਦੇ ਹਾਂ ਪਾਵਰ ਯੂਨਿਟ ਜਾਂ ਇੰਜਨ। ਵਹੀਕਲ ਨੇ ਜਦੋਂ ਮੂਵ ਕਰਨਾ ਅਕਸਰ ਉਹਨੂੰ ਪਾਵਰ ਤਾਂ ਆਪਣੀ ਪਾਵਰ ਆਪ ਪੈਦਾ ਕਰਨੀ ਪੈਣੀ ਹੈ, ਉਹਨੂੰ ਪਾਵਰ ਪੈਦਾ ਕਰਾਉਣ ਦੇ ਵਿੱਚ ਜਿਹੜੀ ਚੀਜ਼ ਨੇ ਹੈਲਪ ਕਰਨੀ ਹੈ ਵੀ ਜਿਹੜੀ ਚੀਜ਼ ਨੇ ਪਾਵਰ ਪੈਦਾ ਕਰਨੀ ਹੈ ਨਾ ਉਹ ਇੰਜਨ ਹੈ। ਇਟ ਜਨਰਲੀ ਕੰਸਿਸਟ ਆਫ ਐਨ ਆਈ ਸੀ ਇੰਜਨ। ਜ਼ਿਆਦਾਤਰ ਆਟੋਮੋਬਾਈਲ ਦੇ ਵਿੱਚ ਆਪਾਂ ਜਿਹੜਾ ਇੰਜਨ ਯੂਜ਼ ਕਰਦੇ ਹਾਂ ਉਹ ਆਈ ਸੀ ਇੰਜਨ ਯੂਜ਼ ਕਰਦੇ ਹਾਂ। ਆਈ ਸੀ ਮੀਨਸ ਇੰਟਰਨਲ ਕੰਬਸ਼ਨ ਇੰਜਨ। ਜ਼ਿਆਦਾਤਰ ਅਸੀਂ ਆਈ ਸੀ ਇੰਜਨ ਯੂਜ਼ ਕਰਾਂਗੇ, ਜਿਹੜਾ ਇੰਟਰਨਲ ਕੰਬਸ਼ਨ ਇੰਜਨ ਹੋਏਗਾ ਜਿਹਨੂੰ ਅਸੀਂ ਐੱਸ ਆਈ ਇੰਜਨ ਵੀ ਕਹਿੰਦੇ ਹਾਂ, ਯਾਨੀ ਕਿ ਸਪਾਰਕ ਇਗਨੀਸ਼ਨ ਇੰਜਨ ਵੀ ਕਹਿੰਦੇ ਹਾਂ। ਸਮ ਫਿਊਲ ਲਾਈਕ ਪੈਟਰੋਲ, ਡੀਜ਼ਲ ਔਰ ਗੈਸ ਇਜ਼ ਯੂਜ਼ਡ ਇਨ ਦੀ ਇੰਜਨ ਟੂ ਪ੍ਰੋਡਿਊਸ ਮਕੈਨੀਕਲ ਪਾਵਰ ਵਿਚ ਇਜ਼ ਟਰਾਂਸਮਿਟਿਡ ਟੂ ਦੀ ਟਰਾਂਸਮਿਸ਼ਨ ਸਿਸਟਮ। ਕਹਿੰਦੇ ਅਸੀਂ ਕੁਛ ਕੋਈ ਕਿਸੇ ਤਰ੍ਹਾਂ ਦਾ ਫਿਊਲ ਯੂਜ਼ ਕਰਾਂਗੇ, ਉਹ ਪੈਟਰੋਲ ਵੀ ਹੋ ਸਕਦਾ, ਡੀਜ਼ਲ ਵੀ ਹੋ ਸਕਦਾ, ਗੈਸ ਵੀ ਹੋ ਸਕਦੀ ਹੈ, ਠੀਕ ਹੈ। ਉਸ ਫਿਊਲ ਨੂੰ ਬਰਨ ਕਰਕੇ ਅਸੀਂ ਪਾਵਰ ਪੈਦਾ ਕਰਨੀ ਹੈ, ਉਸ ਪਾਵਰ ਨੇ ਮਕੈਨੀਕਲ ਪਾਵਰ ਪੈਦਾ ਕਰਨੀ ਹੈ, ਉਹ ਮਕੈਨੀਕਲ ਪਾਵਰ ਆਪਾਂ ਟਰਾਂਸਮਿਸ਼ਨ ਸਿਸਟਮ ਨੂੰ ਦੇਵਾਂਗੇ, ਜਿਹੜਾ ਟਰਾਂਸਮਿਸ਼ਨ ਸਿਸਟਮ ਕੀ ਕਰੇਗਾ ਅੱਗੇ ਟਰਾਂਸਮਿਟ ਕਰੇਗਾ ਵੀਲ ਨੂੰ। ਦੇਅਰ ਆਰ ਡਿਫਰੈਂਟ ਅਰੇਂਜਮੈਂਟ ਔਫ ਫਿਟਿੰਗਸ ਦੀ ਪਾਵਰ ਯੂਨਿਟ ਔਰ ਵੀ ਕੈਨ ਸੇ ਇੰਜਨ। ਕਹਿੰਦੇ ਇੰਜਨ ਨੂੰ ਅਸੀਂ ਨਾ ਫਿੱਟ ਕਰਨ ਦੇ ਅਲੱਗ ਅਲੱਗ ਤਰੀਕੇ ਨੇ। ਇਟ ਕੈਨ ਬੀ ਪੁੱਟ ਔਨ ਫਰੰਟ ਔਰ ਰੀਅਰ ਆਫ ਦੀ ਵਹੀਕਲ। ਆਪਾਂ ਇੰਜਨ ਨੂੰ ਅੱਗੇ ਵੀ ਰੱਖ ਸਕਦੇ ਹਾਂ, ਇੰਜਨ ਨੂੰ ਪਿੱਛੇ ਵੀ ਰੱਖ ਸਕਦੇ ਹਾਂ। ਅਸੀਂ ਇਹ ਪੜ੍ਹ ਚੁੱਕੇ ਹਾਂ, ਡਰਾਈਵ ਅਰੇਂਜਮੈਂਟ ਪੜ੍ਹ ਚੁੱਕੇ ਹਾਂ ਵੀ ਇੰਜਨ ਪੁਜੀਸ਼ਨ ਐਂਡ ਡਰਾਈਵ ਅਰੇਂਜਮੈਂਟ, ਵੀ ਇੰਜਨ ਨੂੰ ਅਸੀਂ ਕਿੱਥੇ ਰੱਖਣਾ, ਇੰਜਨ ਅਸੀਂ ਅੱਗੇ ਰੱਖ ਸਕਦੇ ਹਾਂ, ਪਿੱਛੇ ਰੱਖ ਸਕਦੇ ਹਾਂ, ਸੈਂਟਰ 'ਚ ਰੱਖ ਸਕਦੇ ਹਾਂ। ਕਈ ਗੱਡੀਆਂ ਇੱਦਾਂ ਦੀਆਂ ਆਉਂਦੀਆਂ ਜਿਨ੍ਹਾਂ ਦੇ ਵਿੱਚ ਆਪਾਂ ਮਿਡਲ 'ਚ ਇੰਜਨ ਰੱਖ ਦਿੰਦੇ ਹਾਂ। ਫੋਰ ਐਗਜ਼ਾਮਪਲ ਵੈਨ, ਵੈਨ ਦੇ ਵਿੱਚ ਆਪਾਂ ਜਗ੍ਹਾ ਬਚਾਉਣ ਦੇ ਲਈ ਕੀ ਕਰਦੇ ਹਾਂ, ਇੰਜਨ ਵਿਚਕਾਰ ਰੱਖ ਦਿੰਦੇ ਹਾਂ, ਠੀਕ ਹੈ। ਅਤੇ ਆਪਾਂ ਜੇ ਕਾਰ ਦੀ ਗੱਲ ਕਰਦੇ ਹਾਂ, ਕਾਰ 'ਚ ਇੰਜਨ ਆਪਾਂ ਅੱਗੇ ਰੱਖ ਦਿੰਦੇ ਹਾਂ,
बस कई बसों के इंजन अगे होंगे, कई बसा च इंजन पिछे होंगे, ठीक है। अपने नैनो कार की जो आप गल करते हैं, नैनो कार च इंजन पिछे वे अगे अगे इंजन नहीं प्लेस किया नैनो दे, वो डिपेंड करता वहीकल टू वहीकल असी किदा करना है, इंजन अगे रखना है पिछे रखना है सेंटर च रखना है, वो साडी मर्जी है। फंक्शन ऑफ पावर यूनिट इज़ टू गिव पावर टू द वहीकल अकॉर्डिंग टू द लोड ऑन इट। जिहड़ा पावर यूनिट लगा उहदा फंक्शन की है, उन्हें पावर देनी, सानू पावर देनी है, किन्नी पावर देनी है अकॉर्डिंग टू लोड ऑन इट। जे उहदे ते लोड ज़्यादा है इंजन ने पावर ज़्यादा पैदा कर देनी है, जे लोड घट है तो इंजन ने पावर घट पैदा कर देनी है। सो यह सीगा तुहाड़ा पावर यूनिट जिन्हों असी इंजन कहता। इंजन का काम की है, इंजन ने सिर्फ तो सिर्फ पावर पैदा करनी है, पावर कादे लिए पैदा करनी है, वहीकल नूं मूव कराने वास्ते पैदा करनी है। इंजन असी जिथे मर्जी फिट कर दीए, जिथे मर्जी रख दीए, वो साडे अकॉर्डिंग है, वहीकल के अकॉर्डिंग है। थर्ड जिहड़ा आ गया जी, वह आ गया जी ट्रांसमिशन सिस्टम। इंजन ने पावर पैदा करती, सब तो पहले आप पढ़िया फ्रेम, फ्रेम सीगा बेसिक स्ट्रक्चर, वो उत्ते आप इंजन लगाता, ठीक है, इंजन फिट करता, इंजन ने पावर भी पैदा करती। हुण इंजन ने पावर पैदा करके कीती की, उन्हें पावर अगे दिती ट्रांसमिशन सिस्टम नूं। हुण आपां ट्रांसमिशन सिस्टम बारे पढ़ते हैं। ट्रांसमिशन सिस्टम दे विच की आंदा है, क्लच, गेयरबॉक्स, प्रोपैलर शाफ्ट, यूनिवर्सल जॉइंट ते डिफरेंशियल, यह जिहड़ियां चीज़ां ने यह सारियां जदों इकट्ठियां हो जांदियां ने इहनूं असीं कहिंदे आ ट्रांसमिशन सिस्टम। की आ गया, क्लच, क्लच तो बाद गेयरबॉक्स, गेयरबॉक्स तो बाद यूनिवर्सल जॉइंट, फिर प्रोपैलर शाफ्ट, फिर डिफरेंशियल। इन्हां चीज़ां नूं असी कलैक्टिवली ट्रांसमिशन सिस्टम कहने हैं। द क्लच इज़ कनैक्टिड टू द इंजन, क्लच जिहड़ा है वह इंजन के नाल अटैच है। द शाफ्ट कैरिंग क्लच इज़ कनैक्टिड टू द गेयरबॉक्स, इंजन जिहड़ा है इंजन के नाल क्लच नूं अटैच किया गया है। क्लच जिहड़ा है उहदे चों इक शाफ्ट निकलती पई है, वह शाफ्ट जिहड़ी है वो अगे गेयरबॉक्स के नाल अटैच है। जिहड़ी गेयरबॉक्स के विचों आउटपुट शाफ्ट निकलती पई है, गेयरबॉक्स के विचों जिहड़ी शाफ्ट बाहर निकलती पई है, उहनूं असीं प्रोपैलर शाफ्ट के नाल जॉइन करता। प्रोपैलर शाफ्ट के नाल जॉइन करन वास्ते आपां विच यूनिवर्सल जॉइंट लगाते, तो प्रोपैलर शाफ्ट नूं अगे आपां किहदे नाल जॉइन करता, अगे प्रोपैलर शाफ्ट नूं आपां जॉइन करता डिफरेंशियल के नाल। सो एक सीरीज़ बन गई पूरी दी पूरी। वो सीरीज़ की बनी, जिहदे विच सब तो पहले आया क्लच, क्लच तो बाद आया गेयरबॉक्स, गेयरबॉक्स तो बाद आई प्रोपैलर शाफ्ट, प्रोपैलर शाफ्ट तो बाद आया यूनिवर्सल जॉइंट, यूनिवर्सल जॉइंट तो बाद आया डिफरेंशियल। इंजन ने पावर पैदा करके क्लच नूं दित्ती, क्लच ने की किया उस पावर नूं गेयरबॉक्स च भेजिया एक शाफ्ट राही, गेयरबॉक्स दे विचों वो पावर निकल के बाहर आई, यूनिवर्सल जॉइंट की मदद के नाल असी वो पावर देती प्रोपैलर शाफ्ट नूं, प्रोपैलर शाफ्ट ने अगे फिर दोबारा यूनिवर्सल जॉइंट की मदद के नाल वो पावर देती डिफरेंशियल नूं। एदा एक पूरी दी पूरी सीरीज़ बन गई। हुण फंक्शन की ने ट्रांसमिशन सिस्टम दे, असी वो गल करांगे भी पहले आपां गल करदे आं क्लच। सब तो पहला जिहड़ा पार्ट लगा सीगा वो सीगा क्लच। हुण आपां क्लच की गल सब तो पहले करांगे भी जिहड़ा क्लच है ना वो की करता है, इंजन की पावर नूं कनैक्ट करता है ते डिसकनैक्ट करता है व्हील्स दे नाल। जिहड़ी इंजन ने पावर पैदा की उस पावर नूं असी अगे भेजना है या नहीं भेजना, वो कम किहदा है, वो क्लच का कम है, ठीक है। सब तो पहले क्लच लगा सीगा, तो सब तो पहले आपां क्लच की गल की, क्लच के फंक्शन की गल की। क्लच का सब तो पहला फंक्शन की आ गया भी इंजन की पावर नूं असी अगे भेजना है या नहीं भेजना, यह क्लच का काम है। दूजा, दूजे नंबर पर लगा सीगा गेयरबॉक्स। गेयरबॉक्स का काम की है भी आपां स्पीड नूं ते टॉर्क नूं किद्दां कंट्रोल करना है। जे मान लो गड्डी खड़ी है, खड़ी गड्डी नूं असी मूव कराना शुरू करते हैं, असी पहला गेयर पाने हैं, पहले गेयर दे विच की है टॉर्क ज़्यादा स्पीड घट है, जोर ज़्यादा तो स्पीड घट है, ठीक है, वहीकल मूव करना स्टार्ट कर देता है। असी दूजा गेयर पाने, दूजे गेयर की होंगे टॉर्क घट जाती है स्पीड बढ़ जाती है, असी वहीकल नूं थोड़ी स्पीड पर लैने 20-25-30 की स्पीड पर लैने। दूजे तो बाद फिर तीजा पाने, तीजे तो बाद चौथा पाने, चौथे तो बाद पंजवा पाने, पंजवें गेयर के जिहड़ी टॉर्क है वह बिल्कुल घट जाती है तो स्पीड जिहड़ी है वह बिल्कुल वध जाती है। सो यह जिहड़ी स्पीड वधनी, स्पीड घटनी, टॉर्क वधनी, टॉर्क घटनी, यह किहदे हत्थ है, यह सारा हत्थ है गेयरबॉक्स के हत्थ। सो गेयरबॉक्स की करता है, स्पीड नूं ते टॉर्क नूं वेरी कराउंदा है अकॉर्डिंग टू अवर रिक्वायरमेंट। थर्ड
थर्ड नंबर ते आंदा जी प्रोपैलर शाफ्ट। प्रोपैलर शाफ्ट की करती है, ट्रांसमिट करती है पावर नू, केड़ी पावर नू, जिहड़ी गियर बॉक्स चो निकलती पई है। गियर बॉक्स तो जिहड़ी पावर सानू मिली उस पावर नू डिफरेंशियल तक पहुँचाने का काम किहदा है, प्रोपैलर शाफ्ट का। मतलब प्रोपैलर शाफ्ट ने इंजन की पावर नू गियर बॉक्स तो लैके डिफरेंशियल तक पहुँचाता। यूनिवर्सल जॉइंट, जिहड़े यूनिवर्सल जॉइंट लगाए ने वो असी लगाए ने फ्लैक्सीबिलिटी वास्ते, भी जदों वहीकल ने चलना है प्रोपैलर शाफ्ट ने हिलना है, डिफरेंशियल ने हिलना है, इस करके जिहड़ी पावर है वो जदों जिदा मर्जी वहीकल मूव करता जाए, प्रोपैलर शाफ्ट जिदा मर्जी हिलती जाए, पावर जिहड़ी है वो कंटीन्यूअसली ट्रांसमिट होंदी जाए। उहदे लई आपां लगाते यूनिवर्सल जॉइंट। यूनिवर्सल जॉइंट किसी भी एंगल ते पावर जिहड़ी है वो अगे ट्रांसमिट कर सकते हैं। तुसीं ऑटोमोबाइल इंजीनियरिंग ड्रॉइंग दे विच यूनिवर्सल जॉइंट की ड्रॉइंग भी की होएगी। यूनिवर्सल जॉइंट का काम यही है भी किसी भी एंगल ते आपां पावर नूं अगे ट्रांसमिट करा सकीए। यूनिवर्सल जॉइंट तो बाद आ गया जी डिफरेंशियल। डिफरेंशियल का काम की है, जदों भी आप डिफरेंशियल का एक काम है भी जिहड़ी इंजन की पावर प्रोपैलर शाफ्ट राही आई उन्हों दोनों व्हील्स इक्वली डिस्ट्रीब्यूट करना, तो जदों आप टर्न लेना है जो असी मोड़ कटना है उदों जिहड़े बाहर वाले व्हील ने उहदी स्पीड वध जानी है, जिहड़े अंदर वाले व्हील ने उहदी स्पीड घट जानी है। उस टाइम पर भी डिफरेंशियल ने काम करना है भी डिफरेंशियल दे विच जिहड़े सन एंड प्लैनेट गियर लगे ने उन्हां गियरस ने की करना है, उन्हां गियरस ने कंट्रोल कराना है वहीकल की स्पीड नूं, भी वहीकल की स्पीड नूं घटाना है या वधाना है। ठीक है, वह कंट्रोल हो गया डिफरेंशियल दे कोल। सो ट्रांसमिशन सिस्टम का की काम हो गया, क्लच ने पावर नूं कनैक्ट किया या डिसकनैक्ट किया, गेयर बॉक्स ने की किया, गेयर बॉक्स ने टॉर्क ते स्पीड नूं घटाया वधाया, प्रोपैलर शाफ्ट ने पावर नूं गेयर बॉक्स तो लैके डिफरेंशियल तक पहुँचाया, यूनिवर्सल जॉइंट ने सानू फ्लैक्सीबिलिटी प्रोवाइड की, तो जिहड़ा डिफरेंशियल सीगा उहने कादे हैल्प की टर्न लैन दे विच हैल्प की। नैक्सट आ गए जी डिफरेंशियल, अपना ट्रांसमिशन सिस्टम तो बाद आ जाते जी एक्सल। एक्सल की कहिंदे ने, एक्सल चो की कहिंदे ने, द लोड ऑफ द ऑटोमोबाइल इज पुट ऑन एक्सल विद द हैल्प ऑफ सस्पेंशन सिस्टम। जिन्ना भी गड्डी का लोड है, चाहे वह फ्रेम है, चाहे वह बॉडी है, चाहे अंदर जिहड़े कंपोनेंट्स लगे ने वो चीज़ा ने, उन्हां सारे दे सारे जिहड़े चीज़ा ने वो सारा का सारा भार जिहड़ा वो एक्सल दे उपर पैंदा है विद द हैल्प ऑफ सस्पेंशन सिस्टम। सस्पेंशन सिस्टम की मदद दे नाल असी सारा भार एक्सल ते पाने हैं। जदों असी फ्रेम पढ़िया सीगा, फ्रेम दे विच भी असी यही पढ़िया सीगा भी फ्रेम दे नीचे सस्पेंशन सिस्टम लगा है, सस्पेंशन सिस्टम दे नीचे एक्सल लगे ने, ते एक्सल दे नाल व्हील लगे ने। सो आफ्टर ऑल सारा भार किहदे ते आ गया, एक्सल ते आ गया। देयर आर फ्रंट एक्सल एंड रीयर एक्सल, एक फ्रंट एक्सल होएगा एक रीयर एक्सल होएगा। जनरली द रीयर एक्सल विच कैरी द रीयर रोड व्हील्स आर यूज टू ट्रांसमिट पावर फ्रॉम डिफरेंशियल टू द रोड व्हील्स। एक फ्रंट एक्सल होएगा एक रीयर एक्सल होएगा, ज़्यादातर असी जिहड़ी पावर ट्रांसमिट करावांगे और रीयर एक्सल के थ्रू करावांगे, फ्रंट एक्सल के थ्रू असी पावर घट ट्रांसमिट कराने हैं। ज़्यादा जिहड़ी पावर ट्रांसमिट कराई जाती है रोड व्हील्स नूं वो रीयर व्हील्स के थ्रू कराई जा, रीयर एक्सल के थ्रू कराई जाती है, जिहदे च डिफरेंशियल लगा है, डिफरेंशियल जिहड़ा वह भी रीयर व्हील्स से लगता है। इस करके असी जिहड़ी पावर ट्रांसमिट कराने हैं वो रीयर व्हील्स नूं रीयर एक्सल के राही करवाने हैं। दो तरह के एक्सल लगे होंगे, एक फ्रंट ते एक रीयर। एक्सल का काम की है गड्डी के सारे भार नूं अपने ते बियर करना विद द हैल्प ऑफ सस्पेंशन सिस्टम। हुण आ गया जी फंक्शंस ऑफ एक्सल, वी एक्सल के काम की ने। नंबर वन, इट वर्कस एन एक्सिस फॉर व्हील, जिहड़े व्हील ने वो जिहड़े घूमते व्हील ने उन्हां वास्ते एक्सल की करता, एक तरह एक्सिस का काम करता है। मतलब जे एक्सल ने ना वो आले दुआले व्हील घूमता है, वो वास्ते एक तरह एक्सिस बन गया, व्हील हमेशा एक्सल के आले दुआले घूमेगा। ठीक है, एक्सल की बन गया, एक तरह व्हील का सेंटर पॉइंट बन गया, एक्सिस बन गया, वो आले दुआले व्हील ने घूमना है। इट विदस्टैंड बॉडी वेट एंड ड्राइविंग, जिन्ना भी वेट है, जिन्ना भी बॉडी का वेट है वो सारे का सारा वेट जिहड़ा है वो एक्सल ने बियर करना है। एंड ड्राइविंग टॉर्क, इत्थे टॉर्क वर्ड नहीं लिखिया, टॉर्क वर्ड आएगा इत्थे, जिन्नियां भी ड्राइविंग टॉर्क्स पैदा होंदियां पईआं ने वहीकल नूं चलाउण लग्गिआं, जिहड़ी टॉर्क पैदा होंदी पई है वो सारी दी सारी टॉर्क नूं किन्ने बियर करना है, वो सारी दी सारी टॉर्क नूं बियर करना है एक्सल ने। नैक्सट कहिंदे जी इट ट्रांसमिट पावर टू द रोड व्हील्स, जिहड़ी पावर इंजन ने पैदा की उन्हों व्हील्स तक पहुँचाने का काम किया एक्सल का, एक्सल ने वो सारी दी सारी पावर नू
ਵੀਲਸ ਤੱਕ ਪਹੁੰਚਾਉਣਾ। ਇਟ ਸਪੋਰਟਸ ਡਿਫਰੈਂਸ਼ੀਅਲ ਅਸੈਂਬਲੀ, ਜਿਹੜੀ ਡਿਫਰੈਂਸ਼ੀਅਲ ਅਸੈਂਬਲੀ ਲੱਗੀ ਹੈ ਉਹਨੂੰ ਸਪੋਰਟ ਕਰਨ ਦਾ ਕੰਮ ਕਿਹਦਾ, ਉਹਨੂੰ ਸਪੋਰਟ ਕਰਨ ਦਾ ਕੰਮ ਹੈ ਐਕਸਲ ਦਾ। ਵੀ ਮਤਲਬ ਆਪਾਂ ਡਿਫਰੈਂਸ਼ੀਅਲ ਜਿਹੜਾ ਉਹ ਐਕਸਲ ਦੇ ਉੱਪਰ ਅਟੈਚ ਕਰਦੇ ਹਾਂ, ਐਕਸਲ ਦੇ ਉੱਪਰ ਅਟੈਚ ਕਰਕੇ ਫਿਰ ਹੀ ਅਸੀਂ ਡਿਫਰੈਂਸ਼ੀਅਲ ਨੂੰ ਪਾਵਰ ਦਿੰਦੇ ਹਾਂ। ਸੋ ਸਾਰੇ ਦਾ ਸਾਰਾ ਭਾਰ ਜਿਹੜਾ ਸੀਗਾ ਵਹੀਕਲ ਦਾ ਉਹ ਐਕਸਲ ਨੇ ਬੀਅਰ ਕੀਤਾ। ਵੀਲ ਦੇ ਲਈ ਸੈਂਟਰ ਪੁਆਇੰਟ ਬਣਿਆ। ਪਾਵਰ ਜਿਹੜੀ ਸੀਗੀ ਉਹ ਰੋਡ ਵੀਲਸ ਤੱਕ ਪਹੁੰਚਾਉਣ ਦਾ ਕੰਮ ਐਕਸਲ ਦਾ ਸੀਗਾ, ਅਤੇ ਜਿਹੜੀ ਡਿਫਰੈਂਸ਼ੀਅਲ ਅਸੈਂਬਲੀ ਸੀਗੀ ਉਹਨੂੰ ਕਿੰਨੇ ਸਪੋਰਟ ਕੀਤਾ ਐਕਸਲਸ ਨੇ। ਨੈਕਸਟ ਆ ਗਿਆ ਜੀ ਵੀਲ ਐਂਡ ਟਾਇਰ। ਵੀਲ ਐਂਡ ਟਾਇਰ ਦੇ ਵਿੱਚ ਹੈ ਕੀ ਕਹਿੰਦੇ ਨੇ, ਵੀਲਸ ਆਰ ਮਾਊਂਟਿਡ ਔਨ ਦੀ ਐਕਸਲਸ। ਜਿਹੜੇ ਵੀਲ ਨੇ ਉਹਨਾਂ ਨੂੰ ਅਸੀਂ ਐਕਸਲ ਦੇ ਉੱਪਰ ਮਾਊਂਟ ਕਰਦੇ ਹਾਂ। ਤੁਸੀਂ ਦੇਖਿਆ ਹੋਏਗਾ ਰੀਅਰ ਐਕਸਲ ਅਤੇ ਫਰੰਟ ਐਕਸਲ ਦੋਨਾਂ ਦੇ ਉੱਤੇ ਵੀਲਸ ਨੂੰ ਮਾਊਂਟ ਕੀਤਾ ਜਾਂਦਾ। ਦੇ ਆਰ ਮੇਡ ਆਫ ਪ੍ਰੈਸਡ ਸਟੀਲ ਔਰ ਵਾਇਰ ਸਪੋਕਸ ਔਰ ਕਾਸਟ ਅਲੋਇਸ। ਜਿਹੜੇ ਵੀਲ ਨੇ ਉਹ ਤਿੰਨ ਚੀਜ਼ਾਂ ਤੋਂ ਬਣਦੇ ਨੇ, ਜਾਂ ਤਾਂ ਉਹ ਸਟੀਲ ਤੋਂ ਬਣੇ ਹੋਣਗੇ, ਸਟੀਲ ਨੂੰ ਪ੍ਰੈਸ ਕਰਕੇ ਬਣੇ ਹੋਣਗੇ, ਜਾਂ ਤਾਰਾਂ ਦੇ ਬਣੇ ਹੋਣਗੇ, ਜਾਂ ਫਿਰ ਅਲੋਏ ਬਣੇ ਹੋਣਗੇ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਲੋਕਾਂ ਨੇ ਕਾਰਾਂ 'ਚ ਅਲੋਏ ਵੀਲ ਪਵਾਏ ਹੋਏ ਨੇ, ਠੀਕ ਹੈ, ਕਾਸਟ ਅਲੋਏ ਅਸੀਂ ਉਹਨੂੰ ਕਹਿੰਦੇ ਹਾਂ, ਜਾਂ ਵਾਇਰ ਸਪੋਕ। ਵਾਇਰ ਸਪੋਕ ਮਤਲਬ ਤਾਰਾਂ ਦੇ ਵੀਲ ਜਿਹੜੇ ਬੁਲਟ ਵਗੈਰਾ 'ਚ ਆਉਂਦੇ ਨੇ, ਤੁਸੀਂ ਦੇਖਿਆ ਹੋਏਗਾ ਬੁਲਟ ਦੇ ਵਿੱਚ ਹਜੇ ਵੀ ਤਾਰਾਂ ਵਾਲੇ ਵੀਲ ਆ ਰਹੇ ਨੇ, ਉਹਨੂੰ ਅਸੀਂ ਵਾਇਰ ਸਪੋਕ ਕਹਿੰਦੇ ਹਾਂ। ਇੱਦਾਂ ਹੀ ਆ ਗਏ ਪ੍ਰੈਸਡ ਸਟੀਲ ਡਿਸਕ। ਪ੍ਰੈਸਡ ਸਟੀਲ ਕਿਹੜੇ ਹੁੰਦੇ ਨੇ, ਜਿਹੜੇ ਆਪਾਂ ਆਮ ਕਾਰਾਂ 'ਚ ਦੇਖਦੇ ਹਾਂ। ਕਾਰਾਂ ਦੇ ਵਿੱਚ ਦੋ ਤਰ੍ਹਾਂ ਦੇ ਪੈਂਦੇ ਨੇ, ਇੱਕ ਤਾਂ ਪੈਂਦੇ ਨੇ ਅਲੋਏ ਵੀਲ, ਦੂਸਰੇ ਜਿਹੜੇ ਕਾਰਾਂ 'ਚ ਪੈਂਦੇ ਨੇ ਉਹਨੂੰ ਅਸੀਂ ਕਹਿੰਦੇ ਹਾਂ ਪ੍ਰੈਸਡ ਸਟੀਲ। ਅੱਗੋਂ ਆਪਾਂ ਜਦੋਂ ਵੀਲ ਐਂਡ ਟਾਇਰ ਪੜਾਂਗੇ ਉਸ ਚੈਪਟਰ 'ਚ ਡਿਟੇਲ 'ਚ ਪੜਾਂਗੇ, ਬਟ ਮੀਨਵਾਈਲ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਜਿਹੜੇ ਵੀਲ ਨੇ ਉਹ ਤਿੰਨ ਤਰ੍ਹਾਂ ਦੇ ਨੇ, ਪ੍ਰੈਸਡ ਸਟੀਲ, ਵਾਇਰ ਸਪੋਕ ਅਤੇ ਕਾਸਟ ਅਲੋਏ। ਟਾਇਰਸ ਆਰ ਮਾਊਂਟਿਡ ਔਨ ਦੀ ਵੀਲਸ। ਜਿਹੜੇ ਟਾਇਰ ਨੇ ਉਹਨਾਂ ਨੂੰ ਵੀਲਸ ਦੇ ਉੱਪਰ ਮਾਊਂਟਿਡ ਕੀਤਾ ਜਾਂਦਾ, ਰਿਮ ਦੇ ਉੱਪਰ ਮਾਊਂਟਿਡ ਕੀਤਾ ਜਾਂਦਾ। ਟਾਇਰਸ ਆਰ ਇਨ ਕੰਟੈਕਟ ਵਿਦ ਦੀ ਰੋਡ ਐਂਡ ਟਰਾਂਸਮਿਟ ਡਰਾਈਵਿੰਗ ਐਫਰਟ ਆਫ ਦੀ ਵੀਲ ਟੂ ਦੀ ਰੋਡ। ਟਾਇਰ ਜਿਹੜੇ ਨੇ ਉਹ ਹਮੇਸ਼ਾ ਰੋਡ ਦੇ ਕੰਟੈਕਟ ਦੇ ਵਿੱਚ ਰਹਿੰਦੇ ਨੇ, ਅਤੇ ਡਰਾਈਵਿੰਗ ਐਫਰਟ ਜਿਹੜਾ ਵੀਲ ਦਾ ਉਹ ਰੋਡ ਤੱਕ ਪਹੁੰਚਾਉਂਦੇ ਨੇ। ਮਤਲਬ ਜਿਹੜਾ ਗਰਾਊਂਡ ਦੇ ਕੰਟੈਕਟ ਦੇ ਵਿੱਚ ਚੀਜ਼ ਆਉਣੀ ਨਾ ਉਹ ਟਾਇਰ ਆਉਣੀ ਹੈ, ਅਤੇ ਟਾਇਰ ਨੇ ਕੀ ਕਰਨਾ, ਡਰਾਈਵਿੰਗ ਐਫਰਟ ਨੂੰ ਰੋਡ ਤੱਕ ਪਹੁੰਚਾਉਣਾ। ਦੀ ਬ੍ਰੇਕਸ ਆਰ ਆਲਸੋ ਲੋਕੇਟਿਡ ਐਟ ਦੀ ਵੀਲਸ। ਜਿਹੜਾ ਬ੍ਰੇਕਿੰਗ ਸਿਸਟਮ ਹੈ ਉਹ ਵੀ ਵੀਲਸ ਦੇ ਵਿੱਚ ਹੀ ਲੱਗਾ ਹੁੰਦਾ, ਉਹਦੇ ਬਾਰੇ ਆਪਾਂ ਅਲੱਗ 'ਚ ਡਿਸਕਸ ਕਰਦੇ ਹਾਂ ਬ੍ਰੇਕਿੰਗ ਸਿਸਟਮ ਵਾਲੇ ਟੋਪਿਕ ਦੇ ਵਿੱਚ। ਸੋ ਟਾਇਰ ਕੀ ਹੋ ਗਏ, ਵੀਲ ਐਂਡ ਟਾਇਰ ਕੀ ਹੋ ਗਏ, ਵੀ ਵੀਲ ਜਿਹੜੇ ਨੇ ਐਕਸਲ 'ਤੇ ਮਾਊਂਟ ਹੋਣਗੇ, ਜਾਂ ਤਾਂ ਉਹ ਪ੍ਰੈਸ ਸਟੀਲ ਹੋਣਗੇ, ਜਾਂ ਵਾਇਰ ਸਪੋਕ ਹੋਣਗੇ, ਜਾਂ ਕਾਸਟ ਅਲੋਏ ਹੋਣਗੇ। ਮਾਊਂਟ ਕਿਹਦੇ 'ਤੇ ਕੀਤਾ ਜਾਂਦਾ, ਟਾਇਰਸ ਨੂੰ ਵੀਲਸ ਦੇ ਉੱਪਰ। ਟਾਇਰ ਜਿਹੜੇ ਨੇ ਉਹ ਕੰਟੈਕਟ ਦੇ ਵਿੱਚ ਨੇ, ਰੋਡ ਦੇ ਕੰਟੈਕਟ ਦੇ ਵਿੱਚ ਰਹਿੰਦੇ ਨੇ, ਅਤੇ ਡਰਾਈਵਿੰਗ ਐਫਰਟ ਨੂੰ ਰੋਡ 'ਤੇ ਸ਼ਿਫਟ ਕਰਦੇ ਨੇ। ਬ੍ਰੇਕਸ ਜਿਹੜੀਆਂ ਨੇ ਉਹ ਵੀ ਵੀਲਸ ਦੇ ਵਿੱਚ ਲੱਗੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਫੰਕਸ਼ਨ ਆਫ ਟਾਇਰ ਐਂਡ ਵੀਲ ਅਸੈਂਬਲੀ ਦੀ, ਵੀ ਜਿਹੜੀ ਟਾਇਰ ਅਤੇ ਵੀਲ ਅਸੈਂਬਲੀ ਹੈ ਉਹਦੇ ਫੰਕਸ਼ਨਸ ਕੀ ਨੇ। ਟਾਇਰ ਐਂਡ ਵੀਲ ਅਸੈਂਬਲੀ ਦੇ ਫੰਕਸ਼ਨਸ ਕੀ ਹੋ ਗਏ, ਇਟ ਟੇਕਸ ਦੀ ਵਹੀਕਲ ਲੋਡ, ਜਿੰਨਾ ਵੀ ਵਹੀਕਲ ਦਾ ਭਾਰ ਹੈ ਉਹ ਸਾਰਾ ਕਿਹਦੇ 'ਤੇ ਪਏਗਾ, ਟਾਇਰਾਂ 'ਤੇ, ਠੀਕ ਹੈ ਜੀ। ਤੁਸੀਂ ਦੇਖਦੇ ਹੀ ਹੋ ਗੱਡੀ ਦਾ ਸਾਰਾ ਭਾਰ ਹਮੇਸ਼ਾ ਟਾਇਰਾਂ ਦੇ ਉੱਪਰ ਹੀ ਹੁੰਦਾ। ਇਟ ਮੇਕਸ ਦੀ ਵਹੀਕਲ ਟੂ ਰੋਲ ਓਵਰ ਦੀ ਰੋਡ। ਗੱਡੀ ਨੂੰ ਸੜਕ 'ਤੇ ਚਲਾਉਣ ਦੇ ਵਿੱਚ ਟਾਇਰ ਹੀ ਹੈਲਪ ਕਰਦੇ ਨੇ। ਜੇ ਇੱਕ ਟਾਇਰ ਪੈਂਚਰ ਹੋ ਜਾਏ ਤਾਂ ਗੱਡੀ ਦਾ ਚੱਲਣਾ ਮੁਸ਼ਕਲ ਹੋ ਜਾਂਦਾ, ਇਸ ਕਰਕੇ ਟਾਇਰ ਜਿਹੜੇ ਨੇ ਉਹੀ ਹੈਲਪ ਕਰਦੇ ਨੇ ਗੱਡੀ ਨੂੰ ਰੋਲ ਓਵਰ ਕਰਨ ਦੇ ਲਈ, ਰੋਲ ਓਵਰ ਕਰਨ ਦੇ ਵਿੱਚ, ਮਤਲਬ ਰੋਡ ਦੇ ਉੱਤੇ ਚਲਾਉਣ ਦੇ ਵਿੱਚ। ਇਟ ਪ੍ਰੋਵਾਈਡਸ ਕੁਸ਼ਨਿੰਗ ਟੂ ਦੀ ਵਹੀਕਲ ਅਗੇਂਸਟ ਰੋਡ ਸ਼ੋਕਸ। ਜਿਹੜਾ ਟਾਇਰ ਨੇ ਇਹ ਕੀ ਕਰਦੇ ਨੇ, ਇੱਕ ਤਰ੍ਹਾਂ ਕੁਸ਼ਨ ਦਾ ਕੰਮ ਕਰਦੇ ਨੇ। ਕੁਸ਼ਨ ਦਾ ਕੰਮ ਕਰਨ ਦਾ ਮਤਲਬ ਕੀ ਹੈ, ਜੇਕਰ ਰੋਡ 'ਤੇ ਸਾਨੂੰ ਕੋਈ ਸ਼ੌਕ ਲੱਗਦਾ, ਝਟਕਾ ਲੱਗਦਾ, ਅਤੇ ਉਹਦੇ ਤੋਂ ਬਚਾਉਂਦੇ ਨੇ। ਮੰਨ ਲਓ ਰੋਡ ਦੇ ਉੱਤੇ ਕੋਈ ਖੱਡਾ ਆ ਗਿਆ, ਅਸੀਂ ਉਸ ਖੱਡੇ ਤੋਂ ਬਚਣਾ ਚਾਹੁੰਦੇ ਹਾਂ। ਟਾਇਰ ਕੀ ਕਰੇਗਾ, ਟਾਇਰ ਰਬੜ ਦਾ ਬਣਿਆ, ਫਲੈਕਸੀਬਲ ਮਟੀਰੀਅਲ ਦਾ ਬਣਿਆ, ਟਾਇਰ ਜਦੋਂ ਉਸ ਖੱਡੇ 'ਚ ਵੱਜੇਗਾ ਤਾਂ ਤੁਹਾਨੂੰ ਝਟਕੇ ਤੋਂ ਬਚਾਉਣ ਦੀ ਕੋਸ਼ਿਸ਼ ਕਰੇਗਾ, ਤੁਹਾਡੇ ਲਈ ਕੁਸ਼ਨ ਦਾ ਕੰਮ ਕਰੇਗਾ। ਕੁਸ਼ਨ ਹੁੰਦਾ ਇੱਕ ਤਰ੍ਹਾਂ ਪਿੱਲੋ, ਤੁਹਾਡੇ ਲਈ ਪਿੱਲੋ ਦਾ ਕੰਮ ਕਰੇਗਾ। ਇਟ ਹੈਲਪਸ ਇਨ ਸਟੀਅਰਿੰਗ ਦੀ ਵਹੀਕਲ। ਵਹੀਕਲ ਨੂੰ ਸਟੀਅਰ ਕਰਨ ਦੇ ਲਈ, ਵਹੀਕਲ ਨੂੰ ਮੋੜਨ ਦੇ ਲਈ ਟਾਇਰ ਹੈਲਪ ਕਰਦੇ ਨੇ। ਤੁਸੀਂ ਦੇਖਿਆ ਹੋਏਗਾ ਜਦੋਂ ਤੁਹਾਡੀ ਬਾਈਕ ਜਾਂ ਸਾਈਕਲ ਦਾ ਟਾਇਰ ਪੈਂਚਰ ਹੋ ਜਾਂਦਾ, ਤੁਸੀਂ ਵਹੀਕਲ ਨੂੰ ਸਹੀ ਤਰ੍ਹਾਂ ਸਟੀਅਰ ਨਹੀਂ ਕਰ ਸਕਦੇ, ਸਹੀ ਤਰ੍ਹਾਂ ਮੋੜ ਨਹੀਂ ਸਕਦੇ, ਮੋੜਨ ਲੱਗਿਆ ਜ਼ੋਰ ਲੱਗਦਾ, ਜਾਂ ਵਹੀਕਲ ਤੁਹਾਡਾ ਅਨਬੈਲੈਂਸ ਹੋਣ ਦੀ ਕੋਸ਼ਿਸ਼ ਕਰਦਾ। ਸੋ ਟਾਇਰ ਕਾਹਦੇ 'ਚ ਹੈਲਪ ਕਰਦੇ ਨੇ, ਵਹੀਕਲ ਦਾ ਲੋਡ ਬੀਅਰ ਕਰਨ ਦੇ ਵਿੱਚ, ਵਹੀਕਲ ਨੂੰ ਰੋਡ 'ਤੇ ਚਲਾਉਣ ਦੇ ਵਿੱਚ, ਇੱਕ ਤਰ੍ਹਾਂ ਕੁਸ਼ਨ ਦਾ ਕੰਮ ਕਰਦੇ ਨੇ ਟਾਇਰ ਤੁਹਾਡੇ ਲਈ, ਅਤੇ ਸਟੀਅਰਿੰਗ ਆਫ ਦੀ ਵਹੀਕਲ ਦੇ ਵਿੱਚ ਵੀ ਟਾਇਰ ਤੁਹਾਡੀ ਹੈਲਪ ਕਰਦੇ ਨੇ। ਨੈਕਸਟ ਆ ਗਿਆ ਜੀ ਸਸਪੈਂਸ਼ਨ ਸਿਸਟਮ। ਸਸਪੈਂਸ਼ਨ ਸਿਸਟਮ ਹੁੰਦਾ ਜਿਹੜੇ ਆਪਾਂ ਸਪਰਿੰਗ ਯੂਜ਼ ਕਰਦੇ ਹਾਂ, ਜਿਹੜੇ ਅਸੀਂ ਸ਼ੋਕਰ ਯੂਜ਼ ਕਰਦੇ ਪਏ ਹਾਂ ਵਹੀਕਲ ਦੇ ਵਿੱਚ, ਉਹਦਾ ਕੰਮ ਕੀ ਹੈ। ਇਹ ਸਸਪੈਂਸ਼ਨ ਸਿਸਟਮ ਕੰਸਿਸਟ ਆਫ ਏ ਸਪਰਿੰਗ ਕਨੈਕਟਿੰਗ ਲਿੰਕੇਜ ਐਂਡ ਸ਼ੋਕ ਅਬਜ਼ੋਰਬਰ ਦੀ ਸਪਰਿੰਗ ਮੇ ਬੀ। ਅੱਛਾ, ਪਹਿਲੇ ਆਪਾਂ ਗੱਲ ਕਰਦੇ ਹਾਂ ਵੀ ਸਸਪੈਂਸ਼ਨ ਸਿਸਟਮ ਦੇ ਵਿੱਚ ਆਉਂਦਾ ਕੀ ਕੀ ਹੈ।
ਜਿਹੜੇ ਸਪਰਿੰਗ ਲੱਗੇ ਨੇ, ਜਿਹੜੇ ਲਿੰਕ ਲੱਗੇ ਨੇ ਉਹਨਾਂ ਨੂੰ ਕਨੈਕਟ ਕਰਨ ਦੇ ਲਈ, ਜਾਂ ਫਿਰ ਜਿਹੜੇ ਸ਼ੌਕ ਅਬਜ਼ੋਰਬਰ ਲੱਗੇ ਨੇ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਸਸਪੈਂਸ਼ਨ ਸਿਸਟਮ ਦੇ ਵਿੱਚ ਆਉਂਦੀਆਂ ਨੇ। ਦੀ ਸਪਰਿੰਗ ਮੇ ਬੀ ਆਫ ਲੀਫ ਟਾਈਪ, ਏਅਰ ਸਸਪੈਂਸ਼ਨ ਟਾਈਪ। ਜਿਹੜਾ ਸਪਰਿੰਗ ਅਸੀਂ ਯੂਜ਼ ਕਰਾਂਗੇ ਉਹ ਲੀਫ ਟਾਈਪ ਵੀ ਯੂਜ਼ ਕਰ ਸਕਦੇ ਹਾਂ, ਏਅਰ ਸਸਪੈਂਸ਼ਨ ਟਾਈਪ ਵੀ ਯੂਜ਼ ਕਰ ਸਕਦੇ ਹਾਂ। ਅੱਗੇ ਜਦੋਂ ਤੁਸੀਂ ਸਸਪੈਂਸ਼ਨ ਚੈਪਟਰ ਪੜ੍ਹਨਾ ਉਦੋਂ ਆਪਾਂ ਡਿਟੇਲ ਦੇ ਵਿੱਚ ਪੜ੍ਹਾਂਗੇ ਵੀ ਸਪਰਿੰਗ ਕਿਹੜੇ ਕਿਹੜੇ ਨੇ, ਲੀਵ ਸਪਰਿੰਗ ਕਿਹੜੇ ਨੇ, ਕੋਇਲ ਸਪਰਿੰਗ ਕਿਹੜੇ ਨੇ, ਟੋਰਸ਼ਨ ਬਾਰ ਕਿਹੜੀ ਹੈ, ਉਹ ਸਾਰਾ ਡਿਟੇਲ 'ਚ ਅਸੀਂ ਅੱਗੇ ਪੜ੍ਹਾਂਗੇ। ਕੋਇਲ ਟਾਈਪ ਔਰ ਟੋਰਸ਼ਨ ਬਾਰ ਟਾਈਪ ਸਸਪੈਂਸ਼ਨ ਸਿਸਟਮ ਇਜ਼ ਮਾਊਂਟਡ ਔਨ ਦੀ ਐਕਸਲ। ਜੇਕਰ ਅਸੀਂ ਐਕਸਲ ਦੇ ਉੱਪਰ ਕੋਈ ਸਸਪੈਂਸ਼ਨ ਸਿਸਟਮ ਮਾਊਂਟ ਕਰਨਾ ਚਾਹੁੰਦੇ ਹਾਂ ਤਾਂ ਉਹ ਕੋਇਲ ਸਪਰਿੰਗ ਲੱਗੇਗਾ ਜਾਂ ਫਿਰ ਟੋਰਸ਼ਨ ਬਾਰ ਲੱਗੇਗੀ। ਕੋਇਲ ਸਪਰਿੰਗ ਤੁਸੀਂ ਦੇਖਿਆ ਹੀ ਹੋਏਗਾ, ਟ੍ਰੇਨ ਦੇ ਵਿੱਚ ਜਿਹੜੇ ਰਾਊਂਡ ਸਪਰਿੰਗਸ ਲੱਗੇ ਹੁੰਦੇ ਨੇ ਉਹਨਾਂ ਨੂੰ ਅਸੀਂ ਕੋਇਲ ਸਪਰਿੰਗਸ ਕਹਿੰਦੇ ਹਾਂ। ਇੱਦਾਂ ਹੀ ਟੋਰਸ਼ਨ ਬਾਰ ਵੀ ਹੈ, ਟੋਰਸ਼ਨ ਬਾਰ ਵੀ ਅਸੀਂ ਹਰ ਕਾਰ 'ਚ ਯੂਜ਼ ਕਰਦੇ ਹਾਂ, ਉਹ ਅਸੀਂ ਡਿਟੇਲ ਦੇ ਵਿੱਚ ਚੈਪਟਰ 'ਚ ਹੀ ਪੜ੍ਹਾਂਗੇ। ਦੀ ਫਰੇਮ ਬੋਡੀ ਇਜ਼ ਮਾਊਂਟਡ ਔਨ ਦੀ ਸਸਪੈਂਸ਼ਨ ਸਿਸਟਮ। ਇਹ ਅਸੀਂ ਸਭ ਤੋਂ ਪਹਿਲੇ ਪੜ੍ਹਿਆ ਸੀਗਾ ਵੀ ਜਿਹੜੀ ਫਰੇਮ ਦੀ ਬੋਡੀ ਹੈ ਉਹ ਐਕਸਲ ਦੇ ਉੱਪਰ ਪਈ ਹੈ, ਬਟ ਐਕਸਲ ਅਤੇ ਫਰੇਮ ਦੇ ਵਿਚਕਾਰ ਇੱਕ ਚੀਜ਼ ਆਉਂਦੀ ਪਈ ਹੈ, ਉਹ ਹੈ ਜੀ ਸਸਪੈਂਸ਼ਨ ਸਪਰਿੰਗਸ, ਸਸਪੈਂਸ਼ਨ ਸਿਸਟਮ। ਠੀਕ ਹੈ, ਇੱਦਾਂ ਹੀ ਫਰੇਮ ਦੀ ਜਿਹੜੀ ਬੋਡੀ ਹੈ ਉਹਨੂੰ ਅਸੀਂ ਮਾਊਂਟ ਕਰਾਂਗੇ ਸਸਪੈਂਸ਼ਨ ਸਿਸਟਮ ਦੇ ਉੱਪਰ। ਜੇ ਆਪਾਂ ਫੰਕਸ਼ਨ ਦੀ ਗੱਲ ਕਰਦੇ ਹਾਂ ਸਸਪੈਂਸ਼ਨ ਸਿਸਟਮ ਦੀ, ਫੰਕਸ਼ਨ ਆਫ ਸਸਪੈਂਸ਼ਨ ਸਿਸਟਮ ਆਰ ਟੂ ਸੇਫ ਗਾਰਡ ਦੀ ਵਹੀਕਲ ਐਂਡ ਇਟਸ ਓਕੂਪੈਂਟ ਅਗੇਂਸਟ ਦੀ ਰੋਡ ਸ਼ੋਕਸ ਐਂਡ ਕੀਪ ਦੀ ਵਹੀਕਲ ਸਟੇਬਲ। ਸਸਪੈਂਸ਼ਨ ਸਿਸਟਮ ਦਾ ਕੀ ਫੰਕਸ਼ਨ ਹੈ ਵੀ ਅੰਦਰ ਜਿਹੜੇ ਸਵਾਰੀਆਂ ਬੈਠੀਆਂ ਨੇ ਨਾ, ਜਾਂ ਅੰਦਰ ਜਿਹੜਾ ਸਮਾਨ ਪਿਆ ਜਾਂ ਜਿਹੜਾ ਅੰਦਰ ਵਹੀਕਲ ਹੈ, ਪੂਰੇ ਦਾ ਪੂਰਾ ਵਹੀਕਲ ਹੈ, ਉਹਨੂੰ ਬਚਾ ਕੇ ਰੱਖਣਾ। ਕਾਹਦੇ ਤੋਂ ਬਚਾ ਕੇ ਰੱਖਣਾ? ਰੋਡ ਸ਼ੋਕਸ ਤੋਂ। ਵਹੀਕਲ ਰੋਡ 'ਤੇ ਜਾਂਦਾ ਪਿਆ, ਇੱਕਦਮ ਖੱਡਾ ਆ ਗਿਆ, ਗੱਡੀ ਖੱਡੇ ਦੇ ਵਿੱਚ ਵੱਜੀ, ਬਟ ਜਿਹੜਾ ਸਸਪੈਂਸ਼ਨ ਸਿਸਟਮ ਸੀਗਾ ਉਹਨੇ ਕੀ ਕੀਤਾ, ਉਹਨੇ ਬਚਾਅ ਕੀਤਾ। ਕਿਹਦਾ ਕਿਹਦਾ ਬਚਾਅ ਕੀਤਾ? ਸਵਾਰੀਆਂ ਦਾ ਵੀ, ਅੰਦਰ ਜਿਹੜਾ ਸਮਾਨ ਪਿਆ ਸੀਗਾ ਉਹਦਾ ਵੀ, ਅਤੇ ਤੀਜੇ ਨੰਬਰ 'ਤੇ ਗੱਡੀ ਦਾ ਵੀ। ਜੇ ਨਹੀਂ ਤਾਂ ਗੱਡੀ ਦਾ ਟਾਇਰ ਵੀ ਖਰਾਬ ਹੋ ਸਕਦਾ ਸੀਗਾ ਜੇ ਸਸਪੈਂਸ਼ਨ ਸਿਸਟਮ ਸਹੀ ਤਰ੍ਹਾਂ ਕੰਮ ਨਾ ਕਰਦਾ। ਆਪਾਂ ਕਿਸੇ ਚੀਜ਼ 'ਚ ਜਾ ਕੇ ਵੱਜਣਾ ਸੀਗਾ, ਛੱਤ 'ਚ ਜਾ ਕੇ ਵੱਜਣਾ ਸੀਗਾ, ਸਾਨੂੰ ਕੁਛ ਹੋ ਸਕਦਾ ਸੀਗਾ, ਛੱਤ ਖਰਾਬ ਹੋ ਸਕਦੀ ਹੈ, ਅੰਦਰ ਬੋਡੀ ਦਾ ਸ਼ੀਸ਼ਾ ਟੁੱਟ ਸਕਦਾ ਕੋਈ ਇੱਕਦਮ ਝਟਕਾ ਲੱਗਣ ਦੇ ਨਾਲ। ਇਹ ਸਾਰੀਆਂ ਚੀਜ਼ਾਂ ਤੋਂ ਕਿੰਨੇ ਬਚਾਇਆ? ਸਸਪੈਂਸ਼ਨ ਸਿਸਟਮ ਨੇ। ਨੈਕਸਟ ਆ ਗਿਆ ਜੀ ਬ੍ਰੇਕਿੰਗ ਸਿਸਟਮ। ਬ੍ਰੇਕਿੰਗ ਸਿਸਟਮ ਦੇ ਵਿੱਚ ਇਹ ਕੀ ਕਹਿੰਦੇ ਨੇ ਵੀ ਮੇਜਰ ਕੰਪੋਨੈਂਟਸ ਆਫ ਬ੍ਰੇਕਿੰਗ ਸਿਸਟਮ ਆਰ ਬ੍ਰੇਕ ਡਰਮ, ਬ੍ਰੇਕ ਸ਼ੂ, ਲਿੰਕਜਿਸ ਐਂਡ ਬ੍ਰੇਕ ਪੈਡਲ। ਚਾਰ ਚੀਜ਼ਾਂ ਨੇ ਮੇਨ ਜਿਹੜੀਆਂ ਬ੍ਰੇਕਿੰਗ ਸਿਸਟਮ ਦੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ? ਉਹਦੇ 'ਚ ਆ ਗਿਆ ਬ੍ਰੇਕ ਡਰਮ, ਨੰਬਰ 1 'ਤੇ ਆਉਂਦਾ ਜੀ ਬ੍ਰੇਕ ਡਰਮ, ਨੰਬਰ 2 'ਤੇ ਆਉਂਦਾ ਬ੍ਰੇਕ ਸ਼ੂਜ਼, ਨੰਬਰ 3 'ਤੇ ਆਉਂਦੇ ਨੇ ਲਿੰਕਜਿਸ, ਅਤੇ ਨੰਬਰ 4 'ਤੇ ਆਉਂਦਾ ਬ੍ਰੇਕ ਪੈਡਲ। ਇਹਨਾਂ 'ਚ ਇਹ ਮੇਨ ਚੀਜ਼ਾਂ ਨੇ ਬ੍ਰੇਕਿੰਗ ਸਿਸਟਮ ਦੀਆਂ, ਜਿਹਦੇ 'ਚ ਡਰਮ, ਸ਼ੂਜ਼, ਲਿੰਕਜਿਸ ਅਤੇ ਬ੍ਰੇਕ ਪੈਡਲ ਆਉਂਦਾ। ਡਿਟੇਲ ਦੇ ਵਿੱਚ ਇਹਦੇ ਲਈ ਵੀ ਇੱਕ ਅਲੱਗ ਚੈਪਟਰ ਹੈ ਬ੍ਰੇਕਿੰਗ ਸਿਸਟਮ ਦਾ, ਡਿਟੇਲ ਆਪਾਂ ਉਹਦੇ 'ਚ ਸਟੱਡੀ ਕਰਾਂਗੇ। ਜਸਟ ਆਪਾਂ ਇੱਕ ਇੰਟਰੋਡਕਸ਼ਨ ਲੈਂਦੇ ਹਾਂ। ਇਨਰ ਹੱਬ ਆਫ ਵੀਲ ਐਕਟ ਐਜ਼ ਏ ਬ੍ਰੇਕ ਡਰਮ। ਜਿਹੜਾ ਵੀਲ ਦਾ ਅੰਦਰ ਵਾਲਾ ਹੱਬ ਹੈ, ਅੰਦਰ ਵਾਲਾ ਪਾਰਟ ਹੈ, ਉਹ ਇੱਕ ਤਰ੍ਹਾਂ ਬ੍ਰੇਕ ਡਰਮ ਦਾ ਕੰਮ ਕਰਦਾ ਹੈ। ਬ੍ਰੇਕ ਸ਼ੂਜ਼ ਗਿਵ ਦੀ ਬ੍ਰੇਕਿੰਗ ਐਕਸ਼ਨ ਬਾਏ ਪ੍ਰੈਸਿੰਗ ਔਨ ਦੀ ਬ੍ਰੇਕ ਡਰਮ। ਉਸ ਹੱਬ ਦੇ ਅੰਦਰ ਕੀ ਹੈ? ਬ੍ਰੇਕ ਸ਼ੂਜ਼ ਲੱਗੇ ਨੇ ਜਿਨ੍ਹਾਂ ਨੂੰ ਅਸੀਂ ਬ੍ਰੇਕ ਪੈਡਲ ਦੇ ਨਾਲ ਪ੍ਰੈਸ ਕਰਦੇ ਹਾਂ, ਅਤੇ ਉਹ ਬ੍ਰੇਕ ਡਰਮ ਦੇ ਨਾਲ ਟੱਚ ਕਰਕੇ ਕੀ ਕਰਦੇ ਨੇ? ਵਹੀਕਲ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਬ੍ਰੇਕ ਪੈਡਲ ਇਜ਼ ਸਿਚੁਏਟਿਡ ਨੀਅਰ ਦੀ ਡਰਾਈਵਰਸ ਲੈਗ ਔਰ ਹੈਂਡ। ਜਿਹੜਾ ਬ੍ਰੇਕ ਪੈਡਲ ਹੋਏਗਾ, ਬ੍ਰੇਕ ਪੈਡਲ ਕਿੱਥੇ ਲੱਗਾ ਹੋਏਗਾ? ਜਿੱਥੇ ਡਰਾਈਵਰ ਦਾ ਪੈਰ ਹੋਏਗਾ, ਡਰਾਈਵਰ ਦੇ ਪੈਰ ਦੇ ਲਾਗੇ ਬ੍ਰੇਕ ਪੈਡਲ ਲੱਗਾ ਹੋਏਗਾ। ਐਂਡ ਦੀ ਰਿਕੁਆਇਰਡ ਪ੍ਰੈਸ਼ਰ ਇਜ਼ ਅਪਲਾਈਡ ਔਨ ਇਟ ਵਿਚ ਇਜ਼ ਟਰਾਂਸਮਿਟਿਡ ਬਾਏ ਲਿੰਕਜਿਸ ਟੂ ਦੀ ਬ੍ਰੇਕ ਸ਼ੂ। ਜਿਹੜਾ ਡਰਾਈਵਰ ਜਦੋਂ ਬ੍ਰੇਕ ਪੈਡਲ ਨੂੰ ਪ੍ਰੈਸ ਕਰੇਗਾ, ਬ੍ਰੇਕ ਪੈਡਲ ਨੂੰ ਪ੍ਰੈਸ ਕਰਨ ਦੇ ਨਾਲ ਕੀ ਹੋਏਗਾ? ਡਰਾਈਵਰ ਜਦੋਂ ਵੀ ਬ੍ਰੇਕ ਪੈਡਲ ਨੂੰ ਪ੍ਰੈਸ ਕਰੇਗਾ, ਬ੍ਰੇਕ ਪੈਡਲ ਨੂੰ ਪ੍ਰੈਸ ਕਰਨ ਦੇ ਨਾਲ ਜਿਹੜਾ ਬ੍ਰੇਕ ਸ਼ੂ ਹੈ ਉਹ ਐਕਸਪੈਂਡ ਹੋਏਗਾ, ਅਤੇ ਡਰਮ ਦੇ ਨਾਲ ਕੰਟੈਕਟ 'ਚ ਆਏਗਾ, ਅਤੇ ਡਰਮ ਕੀ ਹੋਏਗਾ? ਰਿਵੋਲਵਿੰਗ ਡਰਮ ਕੀ ਕਰੇਗਾ? ਰੁਕਣ ਦੀ ਕੋਸ਼ਿਸ਼ ਕਰੇਗਾ। ਫੰਕਸ਼ਨਸ ਆਫ ਦੀ ਬ੍ਰੇਕਿੰਗ ਸਿਸਟਮ। ਜੇ ਬ੍ਰੇਕਿੰਗ ਸਿਸਟਮ ਦੇ ਫੰਕਸ਼ਨਸ ਦੀ ਗੱਲ ਕਰਦੇ ਹਾਂ, ਕੰਮ ਕੀ ਹੈ ਬ੍ਰੇਕਿੰਗ ਸਿਸਟਮ ਦਾ? ਕੀ ਕੰਮ ਹੈ ਬ੍ਰੇਕਿੰਗ ਸਿਸਟਮ ਦਾ ਜੀ? ਸਿੰਪਲ ਜੀ ਗੱਲ ਹੈ, ਵਹੀਕਲ ਨੂੰ ਰੋਕਣਾ ਪਹਿਲਾ ਕੰਮ ਹੈ ਜੀ, ਵਹੀਕਲ ਨੂੰ ਰੋਕਣਾ। ਦੂਜਾ ਕੰਮ ਹੈ ਜੀ, ਵਹੀਕਲ ਦੀ ਸਪੀਡ ਨੂੰ ਘੱਟ ਕਰਨਾ। ਅਸੀਂ ਬ੍ਰੇਕ ਕਦੋਂ ਲਗਾਉਂਦੇ ਹਾਂ? ਜਦੋਂ ਅਸੀਂ ਵਹੀਕਲ ਦੀ ਸਪੀਡ ਨੂੰ ਘੱਟ ਕਰਨਾ ਹੁੰਦਾ, ਜਾਂ ਫਿਰ ਵਹੀਕਲ ਨੂੰ ਰੋਕਣਾ ਹੁੰਦਾ। ਹੋਰ ਕਿਸੇ ਕੰਮ ਵਾਸਤੇ ਅਸੀਂ ਬ੍ਰੇਕ ਨਹੀਂ ਯੂਜ਼ ਕਰਦੇ। ਬ੍ਰੇਕ ਸਿਰਫ ਦੋ ਕੰਮਾਂ ਵਾਸਤੇ ਯੂਜ਼ ਕੀਤੀ ਜਾਂਦੀ ਹੈ, ਵਹੀਕਲ ਦੀ ਸਪੀਡ ਨੂੰ ਘੱਟ ਕਰਨ ਦੇ ਲਈ ਜਾਂ ਵਹੀਕਲ ਨੂੰ ਰੋਕਣ ਦੇ ਲਈ। ਬ੍ਰੇਕਿੰਗ ਸਿਸਟਮ ਤੋਂ ਬਾਅਦ ਆ ਗਿਆ ਜੀ ਸਟੀਅਰਿੰਗ ਸਿਸਟਮ। ਬਸ ਓਵਰ ਹੀ ਹੈ ਲੈਕਚਰ, ਇੱਕ ਦੋ ਟੋਪਿਕ ਰਹਿ ਗਏ ਬਸ ਇੱਦਾਂ ਦੇ। ਸਟੀਅਰਿੰਗ ਸਿਸਟਮ 'ਚ ਕੀ ਕਹਿੰਦੇ ਹੋ? ਇਟ ਕੰਸਿਸਟ ਆਫ ਵੇਰੀਅਸ ਲਿੰਕਜਿਸ। ਸਟੀਅਰਿੰਗ ਸਿਸਟਮ ਦੇ ਵਿੱਚ ਕਾਫੀ ਜ਼ਿਆਦਾ ਲਿੰਕ ਜਿਹੜੇ ਨੇ ਉਹ ਯੂਜ਼ ਕੀਤੇ ਜਾਂਦੇ ਨੇ। ਮੋਸਟਲੀ ਇਟ ਇਜ਼ ਅਟੈਚ ਟੂ ਦੀ ਫਰੰਟ ਵੀਲਸ। ਜ਼ਿਆਦਾਤਰ ਜਿਹੜਾ ਸਟੀਅਰਿੰਗ ਸਿਸਟਮ ਹੋਏਗਾ ਉਹ ਫਰੰਟ ਵੀਲਸ ਦੇ ਨਾਲ ਅਟੈਚ ਕੀਤਾ ਜਾਊਗਾ, ਜ਼ਿਆਦਾਤਰ ਨਹੀਂ, ਹਮੇਸ਼ਾ ਸਟੀਅਰਿੰਗ ਸਿਸਟਮ ਨੂੰ ਅਸੀਂ ਫਰੰਟ ਵੀਲਸ ਦੇ ਨਾਲ ਹੀ ਅਟੈਚ ਕਰਦੇ ਹਾਂ। ਇਹ ਸਟੀਅਰਿੰਗ ਵੀਲ ਇਜ਼ ਫਿਟਿਡ ਐਟ ਦੀ ਡਰਾਈਵਰ ਸਾਈਡ ਟੂ ਕੰਟਰੋਲ ਦੀ ਲਿੰਕਜਿਸ।
ਡਰਾਈਵਰ ਸਾਈਡ 'ਤੇ ਜਿੱਥੇ ਡਰਾਈਵਰ ਬੈਠਦਾ ਉਹਦੇ ਅੱਗੇ ਇੱਕ ਸਟੀਅਰਿੰਗ ਵੀਲ ਪ੍ਰੋਵਾਈਡ ਕੀਤਾ ਜਾਂਦਾ ਹੈ। ਉਹ ਸਟੀਅਰਿੰਗ ਵੀਲ ਕੀ ਕਰਦਾ, ਜਿੰਨੇ ਵੀ ਲਿੰਕ ਲੱਗੇ ਨੇ ਸਾਰੇ ਲਿੰਕਸ ਨੂੰ ਕੰਟਰੋਲ ਕਰਦਾ ਹੈ। ਠੀਕ ਹੈ, ਇਹ ਤਾਂ ਵੀ ਅਲੱਗ ਚੈਪਟਰ ਅੱਗੇ ਤੁਹਾਨੂੰ ਆਏਗਾ। ਟੋਟਲ ਤੁਸੀਂ ਦੋ ਵਾਰ ਇਹ ਸਬਜੈਕਟ ਪੜ੍ਹੋਗੇ, CBT 1 ਅਤੇ CBT 2। ਅੱਧੇ ਜਿਹੜੇ ਚੈਪਟਰ ਨੇ ਉਹ ਫੋਰਥ ਸਮੈਸਟਰ ਦੇ ਵਿੱਚ ਆਉਣਗੇ, ਅੱਧੇ ਚੈਪਟਰ ਫਿਫਥ ਸਮੈਸਟਰ ਦੇ ਵਿੱਚ ਆਉਣਗੇ। ਸੋ ਸਟੀਅਰਿੰਗ ਸਿਸਟਮ ਦਾ ਕੀ ਫੰਕਸ਼ਨ ਹੋ ਗਿਆ, ਸਟੀਅਰਿੰਗ ਸਿਸਟਮ ਕਿਉਂ ਲੱਗਾ? ਫੰਕਸ਼ਨ ਆਫ ਦੀ ਸਟੀਅਰਿੰਗ ਸਿਸਟਮ ਇਜ਼ ਟੂ ਸਟੀਅਰ ਦੀ ਵਹੀਕਲ ਐਜ਼ ਡਿਜ਼ਾਇਰਡ ਬਾਏ ਦੀ ਡਰਾਈਵਰ। ਡਰਾਈਵਰ ਜਿੱਧਰ ਜਾਵੇ ਆਪਣੀ ਗੱਡੀ ਨੂੰ ਉੱਧਰ ਮੋੜ ਸਕੇ, ਇਸ ਕਰਕੇ ਸਟੀਅਰਿੰਗ ਸਿਸਟਮ ਪ੍ਰੋਵਾਈਡ ਕੀਤਾ ਗਿਆ। ਸੋ ਇਟਸ ਕੰਟਰੋਲ ਆਫ ਡਾਇਰੈਕਸ਼ਨ ਆਫ ਮੂਵਮੈਂਟ ਆਫ ਦੀ ਵਹੀਕਲ, ਤਾਂ ਜੋ ਡਰਾਈਵਰ ਜਿਹੜਾ ਆਪਣੀ ਮਰਜ਼ੀ ਦੇ ਨਾਲ ਕੰਟਰੋਲ ਕਰ ਸਕੇ ਕਿਸੇ ਵੀ ਵਹੀਕਲ ਨੂੰ ਜਿਸ ਮਰਜ਼ੀ ਡਾਇਰੈਕਸ਼ਨ ਦੇ ਵਿੱਚ। ਜੇ ਉਹ ਲੈਫਟ ਮੁੜਨਾ ਚਾਹੁੰਦਾ ਲੈਫਟ ਮੁੜ ਸਕੇ, ਰਾਈਟ ਮੁੜਨਾ ਚਾਹੁੰਦਾ ਰਾਈਟ ਮੁੜ ਸਕੇ। ਇਹ ਕਿਹਦੇ ਕਰਕੇ ਪੋਸੀਬਲ ਹੈ? ਇਹ ਸਿਰਫ ਅਤੇ ਸਿਰਫ ਪੋਸੀਬਲ ਹੈ ਸਟੀਅਰਿੰਗ ਸਿਸਟਮ ਕਰਕੇ। ਸਟੀਅਰਿੰਗ ਸਿਸਟਮ ਤੋਂ ਬਿਨਾਂ ਅਸੀਂ ਗੱਡੀ ਨੂੰ ਸਟੀਅਰ ਨਹੀਂ ਕਰ ਸਕਦੇ। ਸਟੀਅਰਿੰਗ ਸਿਸਟਮ ਤੋਂ ਬਾਅਦ ਆ ਗਿਆ ਜੀ ਲਾਸਟ ਤੁਹਾਡਾ ਇਲੈਕਟ੍ਰੀਕਲ ਸਿਸਟਮ। ਇਲੈਕਟ੍ਰੀਕਲ ਸਿਸਟਮ ਕੀ ਚੀਜ਼ ਹੈ? ਇਟ ਇੰਕਲੂਡਸ ਵੇਰੀਅਸ ਇਲੈਕਟ੍ਰੀਕਲ ਡਿਵਾਈਸਿਸ। ਹੁਣ ਤੁਸੀਂ ਦੇਖਦੇ ਪਿਓ ਅੱਜ ਕੱਲ੍ਹ ਦੀ ਗੱਡੀਆਂ ਦੇ ਵਿੱਚ ਕਿੰਨੇ ਜ਼ਿਆਦਾ ਇਲੈਕਟ੍ਰੀਕਲ ਚੀਜ਼ਾਂ ਲੱਗੀਆਂ ਨੇ। ਲਾਈਟਾਂ ਲੱਗੀਆਂ ਨੇ, ਹੋਰਨ ਲੱਗੇ ਨੇ, ਮਿਊਜ਼ਿਕ ਸਿਸਟਮ ਲੱਗੇ ਨੇ, ਇੰਡੀਕੇਟਰ ਲੱਗੇ ਨੇ, ਵਾਈਪਰ ਮੋਟਰ ਲੱਗੀ ਹੈ। ਠੀਕ ਹੈ, ਇਹ ਜਿੰਨੀਆਂ ਵੀ ਇਲੈਕਟ੍ਰੀਕਲ ਚੀਜ਼ਾਂ ਲੱਗੀਆਂ ਨੇ ਨਾ, ਇਹ ਸਾਰੀਆਂ ਦੀਆਂ ਸਾਰੀਆਂ ਚੈਸੀ ਦਾ ਹੀ ਪਾਰਟ ਨੇ ਅਤੇ ਇਹ ਇਲੈਕਟ੍ਰੀਕਲ ਸਿਸਟਮ ਦੇ ਅੰਡਰ ਆਉਂਦੀਆਂ ਨੇ। ਇਟ ਇੰਕਲੂਡਸ ਵੇਰੀਅਸ ਇਲੈਕਟ੍ਰੀਕਲ ਡਿਵਾਈਸਿਸ ਸੱਚ ਐਸ ਬੈਟਰੀ। ਇਹਦੇ 'ਚ ਕੀ ਆਊਗਾ? ਬੈਟਰੀ, ਜਿਹੜੀ ਆਪਾਂ ਬੈਟਰੀ ਰੱਖਦੇ ਹਾਂ ਗੱਡੀ 'ਚ ਉਹ ਆਊਗੀ। ਡਾਇਨਮੋ ਜਾਂ ਆਲਟਰਨੇਟਰ, ਜਿਹੜਾ ਬੈਟਰੀ ਨੂੰ ਚਾਰਜ ਕਰਨ ਦੇ ਲਈ ਜਿਹੜਾ ਜਨਰੇਟਰ ਲੱਗਾ ਉਹਨੂੰ ਅਸੀਂ ਡਾਇਨਮੋ ਜਾਂ ਆਲਟਰਨੇਟਰ ਕਹਿੰਦੇ ਹਾਂ। ਇਗਨੀਸ਼ਨ ਸਿਸਟਮ, ਇਗਨੀਸ਼ਨ ਸਿਸਟਮ ਕੀ ਹੈ? ਸਪਾਰਕ ਪਲੱਗ ਨੂੰ ਚਲਾਉਣ ਦੇ ਲਈ, ਸਪਾਰਕ ਪਲੱਗ ਨੇ ਫਿਊਲ ਨੂੰ ਬਰਨ ਕਰਨਾ, ਉਸ ਸਪਾਰਕ ਪਲੱਗ ਨੂੰ ਚਲਾਉਣ ਦੇ ਲਈ ਇਗਨੀਸ਼ਨ ਸਿਸਟਮ ਹੈ। ਕਾਫੀ ਤਰ੍ਹਾਂ ਦੀਆਂ ਲਾਈਟਸ ਨੇ, ਵੇਰੀਅਸ ਲਾਈਟਸ, ਹੋਰਨਸ, ਹੋਰਨ ਲੱਗੇ ਨੇ, ਫੈਨ, ਫੈਨ ਲੱਗਿਆ ਜੀ ਫਰੰਟ ਸਾਈਡ 'ਤੇ ਰੇਡੀਏਟਰ ਦੇ ਕੋਲ, ਵਾਈਪਰ ਮੋਟਰ ਲੱਗੀ ਹੈ, ਹੋਰ ਪਾਵਰ ਮੋਟਰਸ ਵੀ ਨੇ ਜਿਵੇਂ ਸੈਲਫ ਵਗੈਰਾ ਹੋ ਗਈ ਜਿਨ੍ਹਾਂ ਨੇ ਵਹੀਕਲ ਨੂੰ ਸਟਾਰਟ ਕਰਾਉਣ 'ਚ ਹੈਲਪ ਕਰਨੀ ਹੈ। ਹੇਅਰ ਡਾਇਨਮੋ ਔਰ ਆਲਟਰਨੇਟਰ ਪ੍ਰੋਡਿਊਸਿਸ ਦੀ ਇਲੈਕਟ੍ਰੀਸਿਟੀ ਫਰੋਮ ਦੀ ਮਕੈਨੀਕਲ ਪਾਵਰ ਆਫ ਦੀ ਇੰਜਨ। ਜਿਹੜਾ ਡਾਇਨਮੋ ਦੀ ਗੱਲ ਕਰਦੇ ਪਏ ਨੇ ਜਾਂ ਆਲਟਰਨੇਟਰ ਦੀ ਗੱਲ ਕਰਦੇ ਪਏ ਨੇ, ਉਹ ਕੀ ਕਰਦਾ? ਇਲੈਕਟ੍ਰੀਕਲ ਪਾਵਰ ਨੂੰ ਪੈਦਾ ਕਰਦਾ। ਕਿੱਦਾਂ ਪੈਦਾ ਕਰਦਾ? ਇੰਜਨ ਤੋਂ ਮਕੈਨੀਕਲ ਪਾਵਰ ਲੈ ਕੇ ਦੈਨ ਉਹ ਇਲੈਕਟ੍ਰੀਕਲ ਪਾਵਰ ਨੂੰ ਪੈਦਾ ਕਰਦਾ। ਫੰਕਸ਼ਨਸ ਆਫ ਵੇਰੀਅਸ ਇਲੈਕਟ੍ਰੀਕਲ ਡਿਵਾਈਸਿਸ, ਵੀ ਜਿੰਨੇ ਇਲੈਕਟ੍ਰੀਕਲ ਡਿਵਾਈਸਿਸ ਲੱਗੇ ਨੇ ਉਹਨਾਂ ਦੇ ਫੰਕਸ਼ਨਸ ਕੀ ਨੇ, ਕੰਮ ਕੀ ਨੇ। ਨੰਬਰ 1, ਬੈਟਰੀ ਸਟੋਰਸ ਐਨਰਜੀ ਐਂਡ ਡਿਲੀਵਰ ਇਟ ਵੈਨ ਰਿਕੁਆਇਰਡ। ਜਿਹੜੀ ਬੈਟਰੀ ਲੱਗੀ ਹੈ, ਬੈਟਰੀ ਦਾ ਕੰਮ ਕੀ ਹੈ? ਬੈਟਰੀ ਨੇ ਆਪਣੇ ਅੰਦਰ ਇਲੈਕਟ੍ਰੀਕਲ ਐਨਰਜੀ ਨੂੰ ਸਟੋਰ ਕਰਨਾ ਅਤੇ ਉਦੋਂ ਪ੍ਰੋਵਾਈਡ ਕਰਨਾ ਜਦੋਂ ਉਹਦੀ ਲੋੜ ਹੋਏਗੀ। ਇਲੈਕਟ੍ਰੀਕਲ ਐਨਰਜੀ ਨੂੰ ਆਪਣੇ ਅੰਦਰ ਸਟੋਰ ਕੀਤਾ ਅਤੇ ਉਦੋਂ ਪ੍ਰੋਵਾਈਡ ਕਰਤਾ ਜਦੋਂ ਉਹਦੀ ਲੋੜ ਪਈ। ਡਾਇਨਮੋ, ਡਾਇਨਮੋ ਪ੍ਰੋਡਿਊਸਿਸ ਦੀ ਇਲੈਕਟ੍ਰੀਕਲ ਇਲੈਕਟ੍ਰੀਸਿਟੀ ਫਰੋਮ ਦੀ ਮਕੈਨੀਕਲ ਪਾਵਰ ਆਫ ਦੀ ਇੰਜਨ। ਡਾਇਨਮੋ ਕੀ ਕਰਦਾ? ਜਿਹੜੀ ਮਕੈਨੀਕਲ ਪਾਵਰ ਇੰਜਨ ਦੀ ਉਹਨੂੰ ਲੈ ਕੇ ਉਹਦੇ ਤੋਂ ਇਲੈਕਟ੍ਰੀਕਲ ਪਾਵਰ ਜਿਹੜੀ ਹੈ ਪੈਦਾ ਕਰਦਾ। ਲਾਈਟਸ, ਲਾਈਟਸ ਜਿਹੜੀਆਂ ਲੱਗੀਆਂ ਨੇ, ਲਾਈਟਸ ਆਰ ਯੂਜ਼ ਟੂ ਇੰਪਰੂਵ ਵਿਜ਼ੀਬਿਲਿਟੀ ਐਂਡ ਗਿਵ ਸਮ ਇੰਡੀਕੇਸ਼ਨ। ਲਾਈਟਸ ਜਿਹੜੀਆਂ ਲੱਗੀਆਂ ਨੇ ਉਹ ਵਿਜ਼ੀਬਿਲਿਟੀ ਨੂੰ ਵਧਾਉਣ ਵਾਸਤੇ ਲੱਗੀਆਂ ਨੇ, ਵੀ ਆਪਾਂ ਸਹੀ ਤਰ੍ਹਾਂ ਰੋਡ 'ਤੇ ਮੂਵ ਕਰਦੇ ਹੋਏ ਸਹੀ ਤਰ੍ਹਾਂ ਦੇਖ ਸਕੀਏ। ਉਹਦੇ ਲਈ ਜਿਹੜੀਆਂ ਨੇ ਲਾਈਟਸ ਪ੍ਰੋਵਾਈਡ ਕੀਤੀਆਂ ਗਈਆਂ ਨੇ ਅਤੇ ਕੁਛ ਲਾਈਟਸ ਜਿਹੜੀਆਂ ਨੇ ਉਹ ਇੰਡੀਕੇਸ਼ਨ ਦੇ ਲਈ ਵੀ ਪ੍ਰੋਵਾਈਡ ਕੀਤੀਆਂ ਗਈਆਂ ਨੇ। ਜਿੱਦਾਂ ਮੰਨ ਲਓ ਆਪਾਂ ਰਾਈਟ ਟਰਨ ਕਰਨਾ ਜਾਂ ਲੈਫਟ ਟਰਨ ਕਰਨਾ, ਉਹਦੇ ਲਈ ਇੰਡੀਕੇਟਰ ਪ੍ਰੋਵਾਈਡ ਕੀਤੇ ਗਏ ਨੇ। ਇਸ ਤੋਂ ਬਾਅਦ ਆਉਂਦੇ ਜੀ ਵਾਈਪਰਸ। ਵਾਈਪਰਸ ਆਰ ਯੂਜ਼ ਟੂ ਕਲੀਅਰ ਦੀ ਫਰੰਟ ਐਂਡ ਰੀਅਰ ਵਿੰਡੋ ਪੈਨਲਸ। ਵਾਈਪਰ ਕਾਹਦੇ ਲਈ ਨੇ? ਬਾਰਿਸ਼ ਪੈਂਦੀ ਪਈ ਹੈ ਜਾਂ ਮਿੱਟੀ ਪੈ ਗਈ ਹੈ ਫਰੰਟ ਵਿੰਡੋ ਪੈਨਲ 'ਤੇ ਜਾਂ ਰੀਅਰ ਵਿੰਡੋ ਪੈਨਲ 'ਤੇ, ਉਹਨੂੰ ਸਾਫ਼ ਕਰਨ ਦੇ ਲਈ ਵਾਈਪਰਸ ਜਿਹੜੇ ਨੇ ਉਹ ਵੀ ਇਲੈਕਟ੍ਰਿਕ ਪਾਵਰ ਦੇ ਨਾਲ ਚੱਲਣਗੇ। ਉਸ ਤੋਂ ਬਾਅਦ ਹੋਰਨ ਦੀ ਗੱਲ ਕਰਦੇ ਹਾਂ। ਹੋਰਨ ਗਿਵਸ ਅਲਾਰਮ ਟੂ ਦੀ ਅਦਰ ਪੀਪਲ। ਜਿਹੜੇ ਹੋਰਨ ਲੱਗੇ ਨੇ ਉਹਨਾਂ ਦਾ ਕੰਮ ਕੀ ਹੈ, ਵੀ ਅੰਦਰ ਜਿਹੜੇ ਰੋਡ 'ਤੇ ਅਦਰ ਲੋਕ ਜਾਂਦੇ ਪਏ ਨੇ, ਓਕੂਪੈਂਟਸ ਜਾਂਦੇ ਪਏ ਨੇ, ਉਹਨਾਂ ਨੂੰ ਵਾਰਨ ਕਰਨਾ ਅਤੇ ਉਹਨਾਂ ਨੂੰ ਵਾਰਨ ਕਰਕੇ ਸਾਈਡ 'ਤੇ ਕਰਨਾ, ਇਹ ਕੰਮ ਹੈ ਹੋਰਨ ਦਾ। ਇਹ ਸੀਗਾ ਤੁਹਾਡਾ ਅੱਜ ਦਾ ਟੋਪਿਕ। ਫਿਲਹਾਲ ਅੱਜ ਦੇ ਟੋਪਿਕ 'ਚ ਇੰਨਾ ਹੀ, ਬਾਕੀ ਅਸੀਂ ਨੈਕਸਟ ਲੈਕਚਰ ਡਿਸਕਸ ਕਰਾਂਗੇ।